ਸਾਧਕ ਤੇ ਤੀਸ ਕੋਰ ਤਿਰ ਕੀਮ ਨਾ ਪਰੀਐ ਬ੍ਰਹਮਾਦਕ ਸਨਕਾਦ ਸੇਖ ਗੁਣ ਅੰਤ ਨਾ ਪਾਏ ਅਗਹਿ ਗਹਿਓ ਨਾ ਜਾਏ ਪੂਰ ਸਰਬ ਰਹਿਓ ਸਮਾਏ ਕਾਟੀ ਸਿਲਕ ਜਿਨ ਦਇਆਲ ਪ੍ਰਭ ਸੇ ਜਨ ਲੱਗੇ ਭਗਤੇ ਹਰ ਗੁਰ ਨਾਨਕ ਜਿਨ ਪਰਸਿਓ ਤੇ ਇਤ ਉਤ ਸਦਾ ਮੁਕਤੇ ਸਤਿਗੁਰ ਆਇਓ ਸਰਨ ਤੁਆਰੀ ਮਿਲੈ ਸੁਖ ਨਾਮ ਹਰ ਸੋਭਾ ਚਿੰਤਾ ਲਾਹੇ ਹਮਾਰੀ ਔਰ ਨਾ ਸੁਜੈ ਦੂਜੀ ਠਾਹਰ ਹਾਰ ਪਰਿਉ ਤੋ ਦੁਆਰੀ ਲੇਖਾ ਛੋੜ ਲੇਖ ਛੂਟੈ ਹਮ ਨਿਰਗੁਣ ਲਿਹੁ ਉਭਾਰੀ ਸਦ ਬਖਸ਼ਿੰਦ ਸਦਾ ਮਿਹਰਵਾਨ ਸਵਨ ਦੇ ਅਧਾਰੀ ਨਾਨਕ ਦਾਸ ਸੰਤ ਪਾਛੈ ਪਰਿਓ ਰਾਖ ਲਿਹੋ ਇਹੋ ਬਾਰੀ ਗੁਰਦਾਤਾ ਗੁਰ ਹਿਵੈ ਘਰ ਗੁਰ ਦੀਪਕ ਤੇ ਲੋਏ ਅਮਰ ਪਦਾਰਥ ਨਾਨਕਾ ਮਨ ਮਨੈ ਸੁਖ ਹੋਏ ਜਿਉਂ ਬੁਲਾਏ ਹੈ ਤਿਉਂ ਲਹਿ ਸੁਆਮੀ ਕੁਦਰਤ ਕਵਨ ਹਮਾਰੀ ਸਾਧ ਸੰਗ ਨਾਨਕ ਜਸ ਗਾਇਓ ਜੋ ਪ੍ਰਭ ਕੀ ਅਤਿ ਪਿਆਰੀ ਕਹਾਂ ਤੁਛ ਪ੍ਰਭ ਬੁੱਧ ਹਮਾਰੀ ਵਰਣ ਸਕੈ ਮਹਿਮਾ ਜੋ ਤਿਹਾਰੀ ਅਮਨਾ ਸਖਤ ਕਰ ਸਿਫਤ ਤੁਮਾਰੀ ਆਪ ਲਿਹੋ ਤੁਮ ਕਥਾ ਸੁਧਾਰੀ ਸੋ ਕਹੋ ਟਲ ਗੁਰ ਸੇਵੀਐ ਅਹਨ ਸਹਿਜ ਸੁਭਾਇ ਦਰਸਨ ਪਰਸੈ ਗੁਰੂ ਕੈ
जन्म मरण दुख जाय सज्जन सच्चा पातशाह तिरसा दैसा हो जिस पास बैठिया सोही है सबना दा वेसा हो जिस पास बैठिया सोही है सबना दा वेसा हो सतनाम श्री वाहिगुरु साहिब जी श्लोक महला तीजा सतगुर की सेवा सफल है जे को करे चित लाए नाम पदार्थ पाई है अचिंत वसै मन आए सतगुर की सेवा सफल है जे को करे चित लाए नाम पदार्थ पाई है अचिंत वसै मन आए जन्म मरण दुख कटिए ओ मैं ममता जाए उत्तम पदवी पाईए सच्चे रहे समाए नानक पूर्व जिनको लिखिया तिना सतगुर मिलिया आए महला तीजा नाम रत्ता सतगुरु है कलयुग मोहित होए गुरमुख हुए सो पार पवे जिना अंदर सच्चा सोए नाम संभाले नाम संग्रह नामे ही पत होए नानक सतगुर पाया कर्म प्राप्त होए पौड़ी आपे पारस आप तात है आप की तोन कंचन आपे ठाकुर सेवक आपे आपे ही पाप आमी आपे ही सब अंजन आप विवेक आप सब वेता आपे गुरमुख भंजन आपे जन नानक सलाहे नारजे तुद करते तू हर सुखदाता वडन श्लोक महला तीजा सतगुर की सेवा सफल है चित लाए
ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਅੰਦਰ ਸਵਾਇਮਾਨ ਗੁਰੂ ਰੂਪ ਗੁਰੂ ਅੰਮ੍ਰਿਤ ਵੇਲੇ ਦੇ ਦੀਵਾਨ ਸਜ ਰਹੇ ਹਨ। ਸਤਿਗੁਰੂ ਮਹਾਰਾਜ ਜੀ ਦੀ ਪਾਵਨ ਚਲਾਈ ਹੋਈ ਮਰਿਆਦਾ ਅਨੁਸਾਰ ਅੰਮ੍ਰਿਤ ਵੇਲੇ ਦੀਆਂ ਬਾਣੀਆਂ ਸਿਮਰਨ ਸੰਗਤੀ ਰੂਪ ਦੇ ਵਿੱਚ ਹਜ਼ੂਰੀ ਰਾਗੀ ਜਥੇ ਦੇ ਪਾਸੋਂ ਸ੍ਰੀ ਆਸਾ ਜੀ ਦੀ ਵਾਰ ਦੇ ਕੀਰਤਨ ਸਰਵਣ ਕੀਤੇ ਹਨ। ਉਪਰੰਤ ਸ਼ਬਦ ਵਿਚਾਰ ਦਾ ਸਮਾਂ ਹੈ। ਸਤਿਗੁਰੂ ਜੀ ਕਿਰਪਾ ਕਰ ਰਹੇ ਹਨ ਸਾਨੂੰ ਆਪਣੇ ਪਵਾਰਕ ਚਰਨਾਂ ਦੇ ਵਿੱਚ ਬੈਠਣ ਦਾ ਸੁਭਾਗ ਬਖਸ਼ ਰਹੇ ਹਨ। ਸਮੇਂ ਨੂੰ ਸਫਲ ਕਰਨ ਦੇ ਲਈ ਸਤਿਗੁਰੂ ਦੇ ਦਰ ਤੋਂ ਦਾਤ ਪ੍ਰਾਪਤ ਕਰਨ ਦੇ ਲਈ ਗੁਰਸਿੱਖ ਗੁਰੂ ਦਰ 'ਤੇ ਆਉਂਦਾ ਹੈ। ਜਦੋਂ ਅਸੀਂ ਆਪਣੇ ਘਰ ਤੋਂ ਗੁਰੂ ਘਰ ਨੂੰ ਆਉਂਦੇ ਹਾਂ ਤੇ ਸਾਡੇ ਮਨ ਵਿੱਚ ਆਪਣੀ ਆਪਣੀ ਭਾਵਨਾ ਅਨੁਸਾਰ ਵੱਖਰੇ ਵੱਖਰੇ ਭਾਵ ਹੁੰਦੇ ਹਨ। ਮਨ ਵਿੱਚ ਕਈ ਗੁਰਸਿੱਖ ਜੋ ਗੁਰੂ ਘਰ ਤੇ ਮਨ ਵਿੱਚ ਕੋਈ ਕਾਰਜ ਦੀ ਸਿੱਧੀ ਵਾਸਤੇ ਕੋਈ ਕਾਰਜ ਆਰੰਭ ਕਰਨਾ ਹੁੰਦਾ ਹੈ ਉਸ ਦੀ ਸਫਲਤਾ ਵਾਸਤੇ ਅਰਦਾਸ ਕਰਨੀ ਹੁੰਦੀ ਹੈ। ਘਰ ਦੀ ਸੁੱਖ ਸ਼ਾਂਤੀ ਵਾਸਤੇ ਇਹ ਵੱਖਰੇ ਵੱਖਰੇ ਸਾਡੇ ਅੰਦਰ ਜਿਹੜੇ ਹਨ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਹਨ, ਬਖਸ਼ਿਸ਼ ਕਰਦੇ ਹਨ ਕਿ ਜੋ ਕੋਈ ਇਸ ਸਭ ਦੀਆਂ ਭਾਵਨਾਵਾਂ ਪੂਰੀਆਂ ਕਰਨ ਵਾਲੇ ਹਨ। ਮਨਸਾ ਧਾਰ ਜੋ ਘਰ 'ਤੇ ਆਵੇ, ਜੋ ਵੀ ਮਨਸਾ ਧਾਰ ਕੇ ਆਪਣੇ ਘਰ ਤੋਂ ਆਉਂਦਾ ਹੈ, ਸਾਧ ਸੰਗ ਜਨਮ ਕੀਤਿਆਂ ਨਿਵਰਤੀ ਪ੍ਰਾਪਤ ਹੁੰਦੀ ਹੈ, ਮਨੋਰਥ ਪੂਰਨ ਹੋਵੇ। ਸਾਡੀ ਜਿਹੜੀ ਸੁਰਤ ਹੈ ਉਹ ਸ਼ਬਦ ਵਿੱਚ ਅਭੇਦ ਨਹੀਂ ਹੁੰਦੀ, ਉਹਨਾਂ ਚਿਰ ਸਾਡੇ ਮਨ ਵਿੱਚ ਜਿਹੜੀਆਂ ਦੁਨਿਆਵੀ ਆਸਾਵਾਂ ਹਨ ਇਹ ਦੂਰ ਨਹੀਂ ਹੁੰਦੀਆਂ। ਸਾਡੇ ਮਨ ਵਿੱਚ ਦੁਨਿਆਵੀ ਜਿਹੜੇ ਪਦਾਰਥ ਹਨ ਇਹਨਾਂ ਦੀ ਚਾਹਤ ਬਣੀ ਰਹਿੰਦੀ ਹੈ। ਫਿਰ ਸਤਿਗੁਰੂ ਮਹਾਰਾਜ ਜੀ ਕਹਿੰਦੇ ਠੀਕ ਹੈ, ਸੰਸਾਰ ਵਿੱਚ ਰਹਿਣ ਵਾਸਤੇ ਸਾਨੂੰ ਇਹ ਪਦਾਰਥਾਂ ਦੀ ਵੀ ਲੋੜ ਹੈ, ਅਸੀਂ ਗੁਰੂ ਗੁਰਬਾਣੀ ਦਾ ਉਪਦੇਸ਼ ਸਾਹਮਣੇ ਹੈ ਕਿ ਭਗਤਾਂ ਨੇ ਐਨ ਬਿਲਕੁਲ ਸਰੇਹਾਂ ਹੋ ਕੇ ਮੰਗੇ, ਹਾਲ ਤੇਰਾ ਆਰਤਾ ਜੋ ਜਨ ਤੁਮਰੀ ਭਗਤ ਕਰਨ ਤੇ ਤਿਨਕੇ ਕਾਜ ਸਵਾਰਤਾ, ਦਾਲ ਸੀਧਾ ਮੰਗ ਘੀਓ ਹਮਰਾ ਖੁਸ਼ੀ ਕਰਨ ਨਿਤ ਜੀਓ,
ਪਨੀਆਂ ਛਾਦਨ ਨੇਕਾ ਅਨਾਜ ਮੰਗੋ ਸਤਿ ਸਿਕਾ ਗੋ ਭੈਸ ਮੰਗੂਲਾ ਵੇਰੀ ਤਾਜਨ ਤੁਰੀ ਚੰਗੇਰੀ ਘਰਕੀ ਗੇਨ ਚੰਗੀ ਜਨ ਧੰਨਾ ਲੇਵੈ ਮੰਗੀ ਸਾਰੀਆਂ ਚੀਜ਼ਾਂ ਮੰਗੀਆਂ ਨੇ। ਇਹ ਆਪ ਸੁਖਨੀ ਸਾਹਿਬ ਦੇ ਵਿੱਚ ਆਪਾਂ ਪੜ੍ਹਦੇ ਹਾਂ ਚਾਰ ਪਦਾਰਥ ਜੇ ਕੋ ਸਤਿਗੁਰ ਕੇ ਬਸ ਚਾਰ ਇਨ ਸਮੈ ਇਹ ਕਰਤਾਰਥ। ਇਹ ਜਿਹੜੇ ਚਾਰ ਪਦਾਰਥ ਹਨ ਧਰਮ ਅਰਥ ਕਾਮ ਮੋਖ ਇਹ ਗੁਰੂ ਦੇ ਵਸ ਵਿੱਚ ਹਨ, ਗੁਰੂ ਦੇ ਹੱਥ ਵਿੱਚ ਨੇ, ਅਸੀਂ ਗੁਰੂ ਤੋਂ ਹੀ ਮੰਗਣੇ ਹੈ। ਪਰ ਇਹ ਗੱਲ ਯਾਦ ਰੱਖਣੀ ਹੈ, ਸਤਿਗੁਰੂ ਮਹਾਰਾਜ ਕਹਿੰਦੇ ਜੋ ਤੈਨੂੰ ਸੰਸਾਰ ਵਿੱਚ ਰਹਿਣ ਵਾਸਤੇ ਵਸਤੂਆਂ ਦੀ ਲੋੜ ਹੈ ਨਾ ਤੂੰ ਗੁਰੂ ਤੋਂ ਮੰਗ ਸਕਦਾ ਹੈ। ਕਿਉਂ ਹਮ ਭੀਖਕ ਭੇਖਾਰੀ ਤੇਰੇ ਤੂੰ ਨਿਜਪਤ ਹੈ ਦਾਤਾ, ਤੂੰ ਦਾਤਾ ਹੈ ਅਸੀਂ ਤੇਰੇ ਭਿਖਾਰੀ ਹਾਂ, ਮੰਗਣਾ ਹੈ। ਪਰ ਮਹਾਰਾਜ ਕਹਿੰਦੇ ਪਰ ਇੱਕ ਗੱਲ ਯਾਦ ਰੱਖੀ, ਇਹ ਸੰਸਾਰੀ ਵਸਤੂਆਂ ਤੂੰ ਮੰਗੀ ਤਾਂ ਜ਼ਰੂਰ ਪਰ ਚੇਤਾ ਰੱਖੀ ਇਹ ਵੀ ਨਾਲ ਬਚਨ ਜਾਤ ਰੱਖੀ ਵੀ ਦਾਤ ਪਿਆਰੀ ਵਿਸਰਿਆ ਦਾ ਤਾਰਾ, ਕਿਤੇ ਦਾਤੇ ਨੂੰ ਨਾ ਭੁੱਲ ਜਾਈ, ਦਾਤੇ ਨੂੰ ਯਾਦ ਰੱਖੀ ਜੋ ਦਾਤਾਂ ਦੇਣ ਵਾਲਾ ਹੈ। ਤੇ ਦਾਤਾਂ ਵੀ ਮਹਾਰਾਜ ਕਹਿੰਦੇ ਦਿੰਦੇ ਤੋਟ ਨਾ ਆਵਈ, ਦੱਦਾ ਦਾਤਾ ਏਕ ਹੈ ਸਭ ਕੋ ਦੇਵਣ ਹਾਰ, ਦਿੰਦੇ ਤੋਟ ਨਾ ਆਵਈ ਅਗੰਤ ਭਰੇ ਭੰਡਾਰ। ਉਹਦੇ ਦਾਤਾਂ ਦਿੰਦਿਆਂ ਉਹਨੂੰ ਕਦੇ ਘਾਟਾ ਨਹੀਂ ਪੈਂਦਾ, ਕਦੇ ਖਜ਼ਾਨੇ ਕਦੇ ਮੁੱਕਦੇ ਨਹੀਂ ਹਨ। ਜੋਗਾ ਜੁਗੰਤਰ ਖਾਹੀ ਖਾਏ ਦੇਦਾ ਦੇ ਲੈਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਏ, ਅਸੀਂ ਜੀਵ ਜਿਹੜੇ ਉਹ ਥੱਕ ਜਾਂਦੇ ਆ ਪਰ ਉਹ ਨਹੀਂ ਥੱਕਦਾ, ਕਿਉਂਕਿ ਤੌ ਦਰ ਊਣਾ ਨਾਹੇ ਕੋ, ਸਭ ਕੁਛ ਬਹੁਤ ਤੋਂ ਬਹੁਤ ਉਪਾਇਆ। ਇਸ ਲਈ ਮਹਾਰਾਜ ਕਹਿੰਦੇ ਮੰਗਣਾ ਜ਼ਰੂਰ ਹੈ, ਕਿਉਂਕਿ ਸਤਸੰਗ ਜੀ ਜਗਿਆਸੂ ਦੀਆਂ ਵੱਖਰੀਆਂ ਵੱਖਰੀਆਂ ਅਵਸਥਾ ਹੁੰਦੀਆਂ ਨੇ। ਤੇ ਉਹ ਗ੍ਰੰਥ ਵਿੱਚ ਵਿਚਾਰ ਆਉਂਦੀ ਹੈ ਵੀ ਜਿਹੜਾ ਤਾਂ ਉੱਤਮ ਅਧਿਕਾਰੀ ਹੈ ਉਹਦੀ ਅਵਸਥਾ ਮਹਾਰਾਜ ਕਹਿੰਦੇ ਹੈ ਵੀ ਉਹ ਕਹਿੰਦਾ ਵੀ ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ, ਦੇਹ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਜਿਹੜਾ ਉੱਤਮ ਸੇਵਾ ਕਰਦੇ ਪਰ ਆਉਂਦਾ ਤਾਂ ਗੁਰੂ ਦੇ ਦਰ ਤੇ ਹੈ ਨਾ। ਫਿਰ ਕਹਿੰਦੇ ਜੇ ਸਹਿਤ ਕਾਮਨਾ ਦੀ ਵੀ ਹੈ ਨਾ ਪਰ ਗੁਰੂ ਦਾ ਦਰ ਨਾ ਛੱਡੇ। ਨਹੀਂ ਤਾਂ ਕਈ ਵਾਰੀ ਇਸ ਤਰ੍ਹਾਂ ਦੇ ਲੋਕ ਵੇਖੇ ਕੋਈ ਦੁਨਿਆਵੀ ਕਾਰਜ ਹੈ ਉਹ ਕਾਰਜ ਵਾਸਤੇ ਗੁਰੂ ਘਰ ਆ ਕੇ ਕੜਾਹ ਪ੍ਰਸ਼ਾਦੀ ਦੇ ਕਰਾਈ, ਗ੍ਰੰਥੀ ਸਿੰਘ ਕੋਲੋਂ ਅਰਦਾਸ ਕਰਵਾਈ, ਪਰ ਕਈ ਵਾਰੀ ਸਤਸੰਗ ਜੀ ਕਈ ਕਾਰਜ ਨਹੀਂ ਵੀ ਪੂਰੇ ਹੁੰਦੇ। ਇਹ ਹੁਣ ਕੋਈ ਸਤਿਗੁਰੂ ਦਾ ਭਾਣਾ ਹੈ ਕਿਉਂ ਨਹੀਂ ਪੂਰੇ ਹੁੰਦੇ, ਕਿਉਂਕਿ ਗੁਰੂ ਜਾਣ ਹੈ ਸਾਡੇ ਭਲੇ ਵਾਸਤੇ ਹੁੰਦਾ, ਕਿਉਂ ਨਹੀਂ ਸਾਡੇ ਕਹਿੰਦੇ ਕਿੱਥੇ ਜਾ ਕੇ ਸਾਡਾ ਭਲਾ ਹੋਣਾ ਜਾਂ ਕਰਮ ਦੀ ਰੁਕਾਵਟ ਹੁੰਦੀ ਹੈ। ਪਰ ਕਈ ਫਿਰ ਸਤਸੰਗ ਜੀ ਉੱਥੋਂ ਫਿਰ ਆਪਣਾ ਸਿਦਕ ਹਾਰ ਜਾਂਦੇ ਹੈ, ਕਹਿੰਦੇ ਵੀ ਇੱਥੇ ਨਹੀਂ ਅਰਦਾਸ ਪੂਰੀ, ਹੁਣ ਆਪਾਂ ਕਿਤੇ ਹੋਰ ਜਾਂਦੇ ਹਾਂ, ਹੁਣ ਦੇਵੀ ਦੇ ਜਾਂਦੇ ਹਾਂ ਜਾਂ ਕਿਤੇ ਹੋਰ ਕਿਤੇ ਐਂ, ਪਰ ਅੱਗੇ ਉਹ ਚੱਲ ਪੈਂਦੇ ਹੈ। ਪਰ ਕਹਿੰਦੇ ਜਿਹੜਾ ਗੁਰੂ ਕਾ ਸਿੱਖ ਹੈ ਨਾ, ਜੇ ਕੋਈ ਨਹੀਂ ਵੀ ਕੋਈ ਆਪਣੀ ਅਰਦਾਸ ਸੁਣੀ ਗਈ, ਫਰਜ਼ ਕਰੋ ਕੋਈ ਦੁਨਿਆਵੀ ਕਾਰਜ ਨਹੀਂ ਵੀ ਹੋਇਆ, ਉਹ ਫਿਰ ਵੀ ਗੁਰੂ ਦਾ ਭਾਣਾ ਹੀ ਮੰਨਦਾ ਵੀ ਸਤਿਗੁਰੂ ਇਹ ਤੇਰੇ ਹੁਕਮ ਦੇ ਵਿੱਚ ਹੀ ਹੈ, ਕੋਈ ਗੱਲ ਨਹੀਂ, ਕੋਈ ਮੇਰੇ ਕਰਮ ਦੀ ਰੁਕਾਵਟ ਹੈ ਉਹ ਆਪਣੇ ਕਰਮਾਂ ਵੱਲ ਵੇਖਦਾ। ਸੋ ਇਸ ਲਈ ਸਤਿਗੁਰੂ ਮਹਾਰਾਜ ਜੀ ਕਹਿੰਦੇ ਜਿਹੜੇ ਤਾਂ ਉੱਤਮ ਅਧਿਕਾਰੀ ਹੈ ਉਹ ਤਾਂ ਕਹਿੰਦੇ ਕੇਵਲ ਨਾਮ ਜੀ ਉਹਦਾਤ ਮੰਗਦੇ ਹੈ, ਜਿਹੜੇ ਫਿਰ ਭਾਈ ਸਕਾਮੀ ਨੇ ਉਹ ਫਿਰ ਇਸ ਦੁਨਿਆਵੀ ਜਿਹੜੀਆਂ ਵਸਤੂਆਂ ਉਹ ਵੀ ਮੰਗਦੇ ਹੈ। ਮਹਾਰਾਜ ਕਹਿੰਦੇ ਮੰਗੋ ਜ਼ਰੂਰ, ਆਪਣੇ ਲੋਭ ਕੋਹੋਂ ਕੀਨੋ ਉਮੀਦ, ਅਸੀਂ ਆਪਣੇ ਦੁਨਿਆਵੀ ਸਵਾਰਥ ਵਾਸਤੇ ਗੁਰੂ ਅੱਗੇ ਆ ਕੇ ਬੇਨਤੀ ਕਰੀ, ਪਰ ਗੁਰੂ ਐਸਾ ਦਿਆਲੂ ਹੈ ਕਹਿੰਦੇ
ਸਗਲ ਪਦਾਰਥ ਸਾਰੇ ਪਦਾਰਥ ਗੁਰੂ ਦੇ ਦਿੰਦਾ ਹੈ ਅਰ ਮੁਕਤ ਪਦ ਦੀਤ ਕਹਿੰਦੇ ਨਾਲ ਫਿਰ ਇਹ ਵੀ ਬਖਸ਼ ਕਰਦਾ ਹੈ ਤੇ ਸਤਿਗੁਰੂ ਮਹਾਰਾਜ ਜੀ ਰਹਿਮਤ ਕਰ ਰਹੇ ਹਨ ਕਿ ਮਨਸਾ ਧਾਰ ਜੋ ਘਰ ਤੇ ਆਵ ਜਨਮ ਮਰਨ ਸਤਿਗੁਰੂ ਪੂਰੇ ਕਰ ਦਿੰਦਾ ਹੈ ਅੱਜ ਦਾ ਜੋ ਪਾਵਨ ਸ਼ਬਦ ਹੈ ਇਹ ਸ਼ਬਦ ਦਾ ਵੀ ਇਹੀ ਭਾਵ ਹੈ ਕਿ ਜੋ ਗੁਰਸਿੱਖ ਗੁਰੂ ਘਰ ਆ ਕੇ ਸਥੂਲ ਰੂਪ ਦੇ ਵਿੱਚ ਜਾਂ ਸੂਖਮ ਰੂਪ ਵਿੱਚ ਕਹਿੰਦੇ ਉਹ ਸੇਵਾ ਕੀਤੀ ਸਫਲ ਹੋ ਜਾਂਦੀ ਹੈ ਧੰਨ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਸਿੱਖਾਂ ਨੇ ਪੁੱਛਿਆ ਮਹਾਰਾਜ ਕਿਰਪਾ ਕਰੋ ਆਪ ਜੀ ਦੀ ਗੁਰਬਾਣੀ ਵਿੱਚ ਲਿਖਿਆ ਹੈ ਵੀ ਸੇਵਕ ਸਿੱਖ ਪੂਜਣ ਸਭ ਆਵਹਿ ਸਭ ਗਾਵਹਿ ਹਰ ਹਰ ਉੱਤਮ ਬਾਣੀ ਅੱਗੋਂ ਸਤਿਗੁਰੂ ਅਮਰਦਾਸ ਮਹਾਰਾਜ ਜੀ ਕਿਰਪਾ ਕਰ ਰਹੇ ਹਨ ਸਲੋਕ ਮਹੱਲਾ ਤੀਜਾ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ ਮਹਾਰਾਜ ਕਹਿੰਦੇ ਭਾਈ ਪੂਰੇ ਗੁਰੂ ਦੀ ਜਿਹੜੀ ਸੇਵਾ ਕਰਨੀ ਹੈ ਨਾ ਮਹਾਰਾਜ ਕਹਿੰਦੇ ਉਹ ਸਹਿਤ ਫਲਦੇ ਹੈ ਸਫਲ ਹੈ ਕਦੇ ਵਿਰਥੀ ਨਹੀਂ ਜਾਂਦੀ ਪਰ ਇੱਕ ਸ਼ਰਤ ਹੈ ਨਾਲ ਉਹ ਕਿਹੜੀ ਹੈ ਜੇ ਕੋ ਕਰੇ ਚਿਤ ਲਾਏ ਕਹਿੰਦੇ ਸੇਵਾ ਕਰੇ ਪਰ ਚਿੱਤ ਲਾ ਕੇ ਕਰੇ ਇੱਥੇ ਆ ਕੇ ਗੜਬੜ ਹੋ ਜਾਂਦੀ ਹੈ ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ ਜ਼ਿਆਦਾਤਰ ਬੱਧਾ ਚੱਟੀ ਹੁੰਦੇ ਹੈ ਵੀ ਕਿਸੇ ਨੂੰ ਸਜ਼ਾ ਲੱਗੀ ਹੈ ਵੀ ਜੇ ਇੰਨੇ ਆਹ ਤਾਂ ਕੰਮ ਕਰਨੀ ਹੈ ਉਹਦਾ ਅੰਦਰੋਂ ਕੋਈ ਲਗਾ ਨਹੀਂ ਹੁੰਦਾ ਉਹਨੂੰ ਪ੍ਰੇਮ ਨਹੀਂ ਹੁੰਦਾ ਉਹ ਬੱਧਾ ਚੱਟੀ ਭਰਿਆ ਭਰ ਰਿਹਾ ਹੁੰਦਾ ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਵੀ ਮੈਂ ਗੁਰੂ ਘਰ ਜਾ ਕੇ ਸੇਵਾ ਕਰਨੀ ਹੈ ਦੋ ਤਰ੍ਹਾਂ ਦੇ ਸ਼ਬਦ ਗੁਰਬਾਣੀ ਵਿੱਚ ਆਉਂਦੇ ਹੈ ਇੱਕ ਜਗ੍ਹਾ ਮਹਾਰਾਜ ਕਹਿੰਦੇ ਹੈ ਮਹਾਰਾਜ ਕਹਿੰਦੇ ਗੁਰੂ ਪੀਰਾਂ ਕੀ ਚਾਕਰੀ ਕਹਿੰਦੇ ਗੁਰੂ ਪੀਰ ਪੀਰ ਦਾ ਅਰਥ ਗੁਰੂ ਹੀ ਹੈ ਕਹਿੰਦੇ ਗੁਰੂ ਪੀਰਾਂ ਕੀ ਚਾਕਰੀ ਮਹਾਂ ਕਰੜੀ ਕਹਿੰਦੇ ਬੜੀ ਔਖੀ ਹੈ ਕਰਨੀ ਮਹਾਰਾਜ ਕਹਿੰਦੇ ਹੈ ਸਤਿਗੁਰ ਕੀ ਸੇਵਾ ਅਤ ਸੁਖਾਲੀ ਜੋ ਇੱਛਾ ਸੋ ਫਲ ਪਾਏ ਕਹਿੰਦੇ ਗੁਰੂ ਦੀ ਸੇਵਾ ਕਰਨੀ ਬੜੀ ਸੌਖੀ ਹੈ ਸੌਖੀ ਵੀ ਕਿਹਾ ਮਹਾਰਾਜ ਨੇ ਔਖੀ ਵੀ ਕਹਿ ਦਿੱਤਾ ਇਹਦਾ ਇਹ ਭਾਵ ਹੈ ਔਖੀ ਤਾਂ ਹੈ ਸਾਧ ਸੰਗਤ ਜੀ ਆਗਿਆ ਨਹੀਂ ਮਨ ਹੁੰਦੀ ਕਿਉਂਕਿ ਮਹਾਰਾਜ ਕਹਿੰਦੇ ਆਗਿਆ ਸਾਹਮਣੀ ਸਾਹਿਬ ਸੇਵਾ ਜਿਹੜੀ ਗੁਰੂ ਦੀ ਆਗਿਆ ਮੰਨ ਲੈਣੀ ਹੈ ਨਾ ਜੋ ਗੁਰੂ ਕਹਿ ਰਿਹਾ ਉਹ ਹੁਕਮ ਨੂੰ ਮੰਨ ਲੈਣਾ ਇਹ ਕੰਮ ਬੜਾ ਔਖਾ ਹੈ ਇਹ ਮਹਾਰਾਜ ਕਹਿੰਦੇ ਹੈ ਮਨ ਕੀ ਮਤ ਤਿਆਗੋ ਹਰਜਨ ਕਹਿੰਦੇ ਜੇ ਤੂੰ ਗੁਰੂ ਦਾ ਸਿੱਖ ਹੈ ਨਾ ਮਨ ਦੀ ਮਤ ਛੱਡ ਦੇ ਆਪਣੀ ਪਰ ਮਹਾਰਾਜ ਕਹਿੰਦੇ ਇਹਾ ਵਾਤ ਕਠੈਨੀ ਮੈਂ ਰਮਾਲਾ ਸਾਹਿਬ ਵੀ ਭੇਟਾ ਕਰ ਸਕਦਾ ਜੋ ਕਿਉਂਕਿ ਔਖਾ ਹੈ ਨਾ ਗੁਰੂ ਘਰ ਰਹਿ ਕੇ ਸੇਵਾ ਵੀ ਕਰਦੇ ਹੈ ਸੇਵਾ ਵੀ ਕਰਦੇ ਨੇ ਪਰ ਉਹ ਸੇਵਾ ਥਾਏ ਨਾ ਪਈ ਬੇਅੰਤ ਸਾਖੀਆਂ ਨੇ ਸੁਖੇਬ ਨਾਲ ਹੀ ਬੇਨਤੀ ਹੈ ਫਰਜ਼ ਕਰੋ ਮੂਲਾ ਖੱਤਰੀ ਹੈ ਨਾ ਮੂਲਾ ਖੱਤਰੀ ਸਤਿਗੁਰੂ ਮਹਾਰਾਜ ਜੀ ਦਾ ਸੰਗ ਵੀ ਕਰ ਰਿਹਾ ਸੰਗਤ ਵੀ ਕੀਤੀ ਹੈ ਉਹਨੇ
ਪਰ ਜਦੋਂ ਮਹਾਰਾਜ ਦੁਬਾਰੇ ਮੁੜ ਕੇ ਆਏ ਤੇ ਝੂਠ ਬੋਲਿਆ, ਅੰਦਰ ਜਾ ਕੇ ਲੁਕ ਗਿਆ, ਸੇਵਾ ਕੀਤੀ ਫਿਰ ਨਿਹਰ ਹੋ ਗਈ ਨਾ। ਇਸੇ ਤਰ੍ਹਾਂ ਹੀ ਭਾਈ ਰਾਮ ਸਿੰਘ ਸ੍ਰੀ ਦਮਦਮਾ ਸਾਹਿਬ ਭਾਈ ਭਗਤੂ ਦੀ ਵੰਸ਼ ਵਿੱਚੋਂ ਨੇ, ਬੜੀ ਸੇਵਾ ਕਰਦੇ, ਹਰ ਵੇਲੇ ਹਾਜ਼ਰ ਰਹਿੰਦੇ। ਜਦੋਂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਸ੍ਰੀ ਦਮਦਮਾ ਸਾਹਿਬ ਤੋਂ ਸ੍ਰੀ ਹਜ਼ੂਰ ਸਾਹਿਬ ਜਾਣ ਲੱਗੇ ਤੇ ਮਹਾਰਾਜ ਨੇ ਕਿਹਾ, ਭਾਈ ਅੱਗੇ ਜਾਣਾ ਹੈ, ਹੁਣ ਤੇਰੇ ਨਾਲ ਚੱਲੋ। ਇਹ ਰਾਮ ਸਿੰਘ ਚੋਰੀਓਂ ਘੋੜਾ ਦੌੜਾ ਕੇ ਭੱਜ ਗਿਆ ਤੇ ਮਹਾਰਾਜ ਨੇ ਪਤਾ ਲੱਗਿਆ, ਕਹਿੰਦੀ ਭਾਈ ਬੁਲਾ ਕੇ ਲਿਆਓ, ਸਿੱਖ ਭੇਜੇ ਨਹੀਂ ਆਇਆ, ਦੂਜੀ ਵਾਰੀ ਭੇਜੇ ਫਿਰ ਨਹੀਂ ਆਇਆ, ਤੀਸਰੀ ਵਾਰੀ ਤੇ ਮਹਾਰਾਜ ਨੇ ਕਹਿੰਦੀ ਭਾਈ ਹੁਣ ਕਹਿ ਦਿਓ ਵੀ ਸਾਡੀ ਇਹ ਆਣ ਹੈ। ਤੇ ਮਹਾਰਾਜ ਨੇ ਇੱਕ ਪਰਨਾ ਪਟਕਾ ਦਿੱਤਾ, ਕਹਿੰਦੇ ਉਹ ਅੱਗੇ ਰੱਖ ਦੇ ਵੀ ਗੁਰੂ ਵੱਲੋਂ ਆਣ ਹੈ, ਵੀ ਟੱਪ ਕੇ ਨਾ ਜਾਈ, ਤੈਨੂੰ ਗੁਰੂ ਯਾਦ ਕਰਦੇ ਹੈ। ਰਾਮ ਸਿੰਘ ਕਹਿੰਦਾ ਜੀ ਮੈਂ ਨਹੀਂ ਜਾ ਸਕਦਾ, ਵੀ ਗੁਰੂ ਸਾਹਿਬ ਚੱਲੇ ਆ ਦੱਖਣ ਦੇਸ਼ ਵਿੱਚ, ਪਿੱਛੇ ਮੇਰਾ ਪਰਿਵਾਰ ਹੈ, ਮੇਰੇ ਕਾਰੋਬਾਰ ਨੇ, ਤੇ ਮੈਂ ਚਲਾ ਗਿਆ ਤੇ ਪਿੱਛੋਂ ਪਰਿਵਾਰ ਦਾ ਕੀ ਬਣੇਗਾ, ਮੈਂ ਨਹੀਂ ਜਾ ਸਕਦਾ। ਆ ਕੇ ਸਿੱਖ ਉਹ ਮਹਾਰਾਜ ਜਿਹੜੀ ਆਣ ਸੀ ਨਾ ਉਹਦੇ ਘੋੜਾ ਟਪਾ ਕੇ ਲੰਘ ਗਿਆ ਤੇ ਆ ਕੇ ਵਾਪਸ ਆਏ। ਗੁਰਸਿੱਖਾਂ ਨੇ ਮਹਾਰਾਜ ਭਾਈ ਰਾਮ ਸਿੰਘ ਨੇ ਮੰਨਿਆ ਨਹੀਂ, ਤੁਹਾਡਾ ਹੁਕਮ ਨਹੀਂ ਮੰਨਿਆ। ਮਹਾਰਾਜ ਕਹਿੰਦੇ ਜਿਹੜੇ ਪਰਿਵਾਰ ਦਾ ਇਹ ਮੋਹ ਕਰਦਾ, ਜਿਹੜੇ ਕਾਰੋਬਾਰਾਂ ਦੀ ਗੱਲ ਕਰਦਾ, ਕਹਿੰਦੇ ਇਹਨੂੰ ਕਿਸੇ ਨੇ ਪੁੱਛਣਾ ਨਹੀਂ, ਕਹਿੰਦੇ ਕਦਰਾਂ ਦੇ ਟੱਕਰਾਂ ਮਾਰੇਗਾ। ਉਹੀ ਗੱਲ ਹੋਈ, ਇਹਦਾ ਸਾਧ ਸੰਗਤ ਇਤਿਹਾਸ ਪੜ੍ਹ ਕੇ ਵੇਖੋ ਤੇ ਸੇਵਾ ਤਾਂ ਕੀਤੀ ਪਰ ਗੁਰੂ ਦੇ ਹੁਕਮ ਤੋਂ ਸਾਧ ਸੰਗਤ ਥਿੜਕ ਗਿਆ ਨਾ, ਉਲੰਘਣਾ ਕਰ ਗਿਆ, ਉਹੀ ਹਾਲ ਇਹਦਾ ਹੋਇਆ। ਫਿਰ ਇਸ ਕਰਕੇ ਸਤਿਗੁਰੂ ਮਹਾਰਾਜ ਜੀ ਕਹਿੰਦੇ ਇਹ ਗੱਲ ਔਖਾ ਬੜਾ ਹੈ, ਗੁਰੂ ਦਾ ਹੁਕਮ ਮੰਨਣਾ। ਜਿਹਨੇ ਹੁਕਮ ਮੰਨ ਲਿਆ, ਹੁਕਮ ਮੰਨਿਆ ਹੋਵੇ ਪ੍ਰਮਾਣ ਤਾਂ ਖਸਮੇ ਕਾ ਮਹਿਲ ਪਾਏ ਸੀ। ਅਸੀਂ ਕਥਾ ਸੁਣਦੇ ਹਾਂ, ਕੀਰਤਨ ਸਰਵਣ ਕਰਦੇ ਹਾਂ, ਇਹ ਅਸੀਂ ਤਾਂ ਹੀ ਗੁਰੂ ਦਰ ਤੇ ਆ ਕੇ ਉਪਦੇਸ਼ ਗੁਰੂ ਦਾ ਸਰਵਣ ਕਰਦੇ ਹਾਂ ਵੀ ਅਸੀਂ ਗੁਰੂ ਦਾ ਹੁਕਮ ਮੰਨਣ ਜੋਗਰੇ ਹੋ ਜਾਈਏ, ਅਸੀਂ ਗੁਰੂ ਦਾ ਹੁਕਮ ਮੰਨ ਲਈਏ, ਉਹਦਾ ਭਾਣਾ ਮੰਨ ਲਈਏ। ਹੁਣ ਆਮ ਸਾਡੀ ਕੀ ਗੱਲ ਹੈ, ਜਦੋਂ ਇਤਿਹਾਸ ਪੜ੍ਹਦੇ ਹਾਂ, ਬਾਬਾ ਬੁੱਢਾ ਜੀ ਜੋ ਜਿਹਨਾਂ ਨੂੰ ਸਿੱਖੀ ਦੀ ਪਰਿਭਾਸ਼ਾ ਕਿਹਾ ਜਾਂਦਾ, ਵੀ ਜੇ ਸਿੱਖੀ ਦੀ ਪਰਿਭਾਸ਼ਾ ਸਮਝੋ ਤਾਂ ਬਾਬਾ ਬੁੱਢਾ ਜੀ ਜੀਵਨ ਪੜ੍ਹੋ। ਹੁਣ ਬਾਬਾ ਬੁੱਢਾ ਜੀ ਦੇ ਮਨ ਵਿੱਚ ਵੀ ਇੱਕ ਵਾਰੀ ਇਸ ਤਰ੍ਹਾਂ ਦਾ ਖਿਆਲ ਆ ਗਿਆ ਸੀ ਗੁਰੂ ਦੇ ਪ੍ਰਤੀ, ਵੀ ਇਉਂ ਹੁਕਮ ਮੰਨਣਾ ਬੜਾ ਔਖਾ ਹੋ ਜਾਂਦਾ, ਇਹ ਤਾਂ ਗੁਰੂ ਏ ਕਿਰਪਾ ਕਰੇ। ਹੁਣ ਭਾਈ ਗੁਰਦਾਸ ਜੀ ਨੇ ਕਹਿ ਦਿੱਤਾ ਆਪਣੀਆਂ ਵਾਰਾਂ ਦੇ ਵਿੱਚ, ਕਹਿੰਦੇ ਗੁਰੂ ਪ੍ਰਭਾਏ ਸਾਂਗ ਕਰ ਸਿੱਖ ਸਿਦਕ ਨਾ ਹਾਰੇ। ਕਹਿੰਦੇ ਜੇ ਗੁਰੂ ਕਿਤੇ ਕਸਵੱਟੀ ਲਾ ਦੇਵੇ ਨਾ, ਕਹਿੰਦੇ ਸਿੱਖ ਆਪਣਾ ਸਿਦਕ ਨਾ ਹਾਰੇ, ਥੋੜੀ ਜਿਹੀ ਅਹਿਮ ਭਾਵ ਆ ਗਿਆ। ਤੇ ਗੁਰੂ ਨੇ ਜਦੋਂ ਫਿਰ ਭਾਣਾ ਵਰਤਾਇਆ, ਸਾਂਗ ਵਰਤਿਆ, ਘੋੜੇ ਖਰੀਦਣ ਵਾਸਤੇ ਭੇਜਿਆ ਕਾਬਲ, ਤੇ ਉੱਥੇ ਘੋੜੇ ਦੇ ਜੋ ਰੁਪਈਏ ਸੀ ਉਹ ਥਾਂ ਤੇ ਠਿਕਰੀਆਂ, ਫਿਰ ਸਾਧ ਸੰਗਤ ਤੰਬੂ ਪਾੜ ਕੇ ਕਾਂਸੀ ਚਲੇ ਗਏ ਸੀ ਨਾ, ਲੰਮਾ ਸਮਾਂ ਰਹੇ ਉੱਥੇ, ਸਿੱਖੀ ਦਾ ਪ੍ਰਚਾਰ ਵੀ ਕਰਿਆ। ਫਿਰ ਮਹਾਰਾਜ ਜਾਣੀ ਜਾਣ ਦੇ ਹੁਕਮ ਭੇਜਿਆ ਵੀ ਸਾਡਾ ਇੱਥੇ ਇੱਕ ਚੋਰ ਹੈ, ਚੋਰੀ ਭੱਜੇ ਸੀ ਨਾ, ਇਹਨੂੰ ਮੁਸਕਾਂ ਬੰਨ ਕੇ ਲੈ ਕੇ ਆਓ। ਜਦੋਂ ਗੁਰੂ ਹਜ਼ੂਰੀ ਵਿੱਚ ਆਏ, ਫਿਰ ਭਾਈ ਗੁਰਦਾਸ ਜੀ ਕਹਿੰਦੇ ਵੀ ਜੇ ਗੁਰਸਾਂਗ ਪਰਮਜਾਰਾ ਸਿੱਖੀ ਕਰ ਸਕਦਾ ਹੈ। ਇਸ ਕਰਕੇ ਭਾਗ ਕਹਿਣ ਤੋਂ ਭਾਵ ਵੀ ਆਪਣਾ ਵੀ ਹੁਕਮ ਉਹ ਆਪ ਹੀ ਮਨਾਉਣ ਵਾਲਾ ਹੈ। ਸਤਿਸੰਗ ਜੀ ਕੋਈ ਕਿਸੇ ਤਰ੍ਹਾਂ ਦਾ ਕੋਈ ਸਿੱਖ ਮਨ ਵਿੱਚ ਇਹ ਮਾਣ ਨਾ ਕਰੇ ਵੀ ਮੈਂ ਗੁਰੂ ਦਾ ਹੁਕਮ ਮੰਨ ਲਿਆ, ਨਹੀਂ। ਸੋ ਬਾਬਾ ਬੁੱਢਾ ਜੀ ਇੱਕ ਦਿਨ ਬੁੱਢੇ ਕੇ ਮਨ ਆਈ, ਇਹ ਇਤਿਹਾਸ ਦੀਆਂ ਪੰਕਤੀਆਂ ਨੇ। ਬਾਬਾ ਬੁੱਢਾ ਦੇ ਮਨ ਵਿੱਚ ਆਈ ਕੀ ਆਈ, ਹਉ ਵੀ ਸੇਵ ਕਰੋ ਅਧਿਕਾਈ, ਕਹਿੰਦੇ ਮੈਂ ਵੀ ਬੜੀ ਸੇਵਾ ਕਰਦਾ, ਗੁਰੂ ਦੀ ਹਜ਼ੂਰੀ ਵਿੱਚ ਰਹਿੰਦੇ ਹਾਂ। ਕਹਿੰਦੇ ਤਦਪ ਕਿਰਪਾ ਲੈਣੇ ਪਰ ਧਾਰੀ, ਸਦਾ ਰਹੁ ਆਇਸ ਅਨੁਸਾਰੀ। ਆਇਸ ਨੂੰ ਆਗਿਆ ਦਾ, ਕਹਿੰਦੇ ਮੈਂ ਗੁਰੂ ਦੀ ਆਗਿਆ ਵਿੱਚ ਰਹਿਣਾ, ਫਿਰ ਵੀ ਗੁਰੂ ਸਾਹਿਬ ਭਾਈ ਲਹਿਣੇ ਤੇ ਜ਼ਿਆਦਾ ਖੁਸ਼ ਨੇ। ਵੈਸੇ ਤਾਂ ਸਤਿਸੰਗ ਜੀ ਸਿੱਖਿਆਵਾਂ ਸਾਡੇ ਵਾਸਤੇ ਹਨ ਕਿ ਸਿੱਖਾ ਤੂੰ ਕਦੇ ਵੀ ਗੁਰੂ ਦੇ ਪ੍ਰਤੀ ਕਿਸੇ ਭਾਵ ਨੂੰ ਲੈ ਇਸ ਤਰ੍ਹਾਂ ਦਾ ਭਾਵ ਨਾ ਬਣਾਈ ਮਨ ਵਿੱਚ ਵੀ ਗੁਰੂ ਕਿਸੇ ਨਾਲ ਬੇਇਨਸਾਫੀ ਕਰਦਾ, ਨਹੀਂ। ਬਾਬਾ ਬੁੱਢਾ ਜੀ ਦੇ ਮਨ ਵਿੱਚ ਇਹ ਖਿਆਲ ਆਇਆ
ਫਿਰ ਇੱਕ ਦਿਨ ਗੁਰੂ ਸਾਹਿਬ ਨੇ ਫਿਰ ਕਸਵੱਟੀ ਲਾਈ। ਵੈਸੇ ਤਾਂ ਇਹ 10 ਕਸਵੱਟੀਆਂ ਮਹਾਰਾਜ ਲਾਈਆਂ ਸਨ ਉਸ ਵੇਲੇ ਪ੍ਰੀਖਿਆ ਕਰਨ ਵਾਸਤੇ। ਇਸੇ ਕਰਕੇ ਫਿਰ ਮਹਾਰਾਜ ਕਹਿੰਦੇ ਆ ਕਬੀਰ ਕਸੌਟੀ ਰਾਮ ਕੀ, ਝੂਠਾ ਟਿਕੇ ਨਾ ਕੋਏ। ਜਦੋਂ ਗੁਰੂ ਸਾਹਿਬ ਕਸੌਟੀ ਲਾਉਂਦੇ ਆ ਨਾ, ਫਿਰ ਕਹਿੰਦੇ ਉੱਥੇ ਝੂਠਾ ਨਹੀਂ ਟਿਕ ਸਕਦਾ। ਰਾਮ ਕਸੌਟੀ ਸੋ ਸਹਿ ਜੋ ਮਰਜੀਵਾ ਹੋਏ। ਉੱਥੇ ਜਿਹੜਾ ਮਰ ਕੇ ਜਾਂਦਾ ਨਾ, ਫਿਰ ਉੱਥੇ ਮੁਰਦਾ ਹੋਏ ਮਰੀਜ਼ ਨਾ ਗੱਲੀ ਹੋਵਣਾ, ਸਾਵਰ ਸਦਕ ਸ਼ਹੀਦ ਭਰਮ ਭਾਵ ਖੋਵਣਾ। ਕੋਈ ਭਰਮ ਨੇ ਕੋਈ ਭਰ, ਕੁਝ ਮਰਜ਼ੀ ਹੋ ਜਾਵੇ, ਗੁਰੂ ਦੇ ਹੁਕਮ ਤੋਂ ਮੁੱਖ ਨਹੀਂ ਮੋੜਨਾ। ਇਹ ਮੁਰਦਾ ਹੋਣਾ ਪੈਂਦਾ। ਮੁਰਦੇ ਦਾ ਸਾਹੀ ਆਪਾਂ ਵੇਖ, ਨਾ ਮੁਰਦੇ ਨੂੰ ਆਪਣੀ ਇੱਜ਼ਤ ਦਾ ਖਿਆਲ ਹੈ, ਨਾ ਉਹਨੂੰ ਆਪਣੀ ਮੇਰਾ ਕੋਈ ਅਪਮਾਨ ਕਰਦਾ। ਇਸ ਤਰ੍ਹਾਂ ਦਾ ਸਿੱਖ ਹੋਵੇ ਕਹਿੰਦੇ, ਮੁਰਦਾ ਹੋਏ ਮਰੀਜ਼ ਨਾਲ ਗੱਲੀ ਹੋਵਣਾ। ਤਾਂ ਕਿਤੇ ਜਾ ਕੇ ਗੁਰੂ ਦੇ ਦਰ ਤੇ ਸਿੱਖ ਦੀ ਜਿਹੜੀ ਘਾਲਣਾ ਥਾਏ ਪੈਂਦੀ ਹੈ। ਇਸ ਲਈ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਫਿਰ ਕਲਾ ਵਰਤਾਈ, ਹੁਣ ਕਸਵੱਟੀਆਂ ਲਾਈਆਂ। ਹੁਣ ਭਾਈ ਲੈਣਾ ਜੀ, ਜਦੋਂ ਇਤਿਹਾਸ ਪੜ੍ਹਦੇ ਹਾਂ ਕਸਵੱਟੀਆਂ ਲਾਈਆਂ, ਇਹ ਵਿਚਾਰ ਬੇਨਤੀ ਕਰ ਰਿਹਾ ਮੈਂ ਵੀ ਫਿਰ ਭਾਈ ਲੈਣਾ ਜੀ ਕਿਵੇਂ ਪਾਸ ਹੁੰਦੇ ਹੈ। ਜਦੋਂ ਸਾਰੀਆਂ ਕਸਵੱਟੀਆਂ ਮਹਾਰਾਜ ਨੇ ਲਾਈਆਂ, ਸਾਰੇ ਪਿੱਛੇ ਹਟ ਗਏ। ਭਾਈ ਲੈਣੇ ਨੂੰ ਮਹਾਰਾਜ ਕਹਿਣ ਲੱਗੇ, ਸਾਰੀ ਚਲੇ ਗਈ ਲੈਣਿਆ, ਤੂੰ ਕਿਉਂ ਨਹੀਂ ਜਾ ਰਿਹਾ, ਤੂੰ ਵੀ ਚਲਾ ਜਾ ਆਪਣੇ ਘਰ ਨੂੰ। ਫਿਰ ਸਾਧ ਸੰਗਤ ਜੀ ਕਹਿ ਤਾਂ ਆਪਾਂ ਵੀ ਦਿੰਦੇ ਹਾਂ, ਸਤਿਗੁਰੂ ਜੀ ਸਾਨੂੰ ਤੇਰੀ ਆਸਰਾ ਹੈ, ਅਸੀਂ ਤੇਰੇ ਹਾਂ, ਤੂੰ ਸਾਡਾ ਹੈ। ਪਰ ਕਹਿਣ ਕਹਿਣ ਚ ਬਹੁਤ ਅੰਤਰ ਹੈ। ਭਾਈ ਲੈਣਾ ਜੀ ਨੇ ਕਹਿ ਦਿੱਤਾ, ਕਹਿੰਦੇ ਮਹਾਰਾਜ ਜਿਹਦਾ ਕੋਈ ਸੀ ਕਿਸੇ ਹੀ ਕੋਈ ਕੋਏ ਮੰਝ ਨਵਾਣੀ ਇੱਕ ਤੋਂ, ਕਿਉਂ ਨਾ ਮੇਰੀ ਜੈਰ ਹੋਏ ਜਾਣ ਲੱਗ ਚਿਤਨਾ। ਵੀ ਕਹਿੰਦੇ ਜਿਹਦਾ ਕੋਈ ਸੀ, ਭੈਣ ਭਰਾ ਕੋਈ ਮਾਤਾ ਪਿਤਾ ਟਿਕਾਣਾ ਚਲੇ ਗਏ। ਭਾਈ ਲੈਣਾ ਜੀ ਕਹਿਣ ਲੱਗੇ, ਮਹਾਰਾਜ ਮੇਰਾ ਕੋਈ ਹੈ ਨਹੀਂ, ਤੁਦ ਨੂੰ ਛਾੜ ਕੇ ਜਾਈਏ ਕਹਿ ਧਰ ਆਨਾ ਵੀ ਆ ਤੇਰੀ ਸੰਸਰ ਵੀ ਆ ਕਿ ਦੂਜਾ ਤੇਰੇ ਸੰਸਰ ਬਰਾਬਰ ਦੂਸਰਾ ਹੈ ਹੀ ਨਹੀਂ, ਮੈਂ ਜਾਵਾਂ ਕਿੱਥੇ, ਮੇਰਾ ਕੋਈ ਟਿਕਾਣਾ ਨਹੀਂ ਮਹਾਰਾਜ, ਮੈਂ ਕਿਤੇ ਨਹੀਂ ਜਾ ਸਕਦਾ। ਫਿਰ ਮਹਾਰਾਜ ਨੇ ਕਿਹਾ ਸੀ ਅੰਗ ਪਰਸ ਕੇ ਅੰਗਦ ਬਣਿਆ ਜੋ ਦੀਵੇ ਤੋਂ ਦੀਵਾ। ਜਿਵੇਂ ਦੀਵੇ ਤੋਂ ਦੀਵਾ ਜਗ ਜਾਂਦਾ ਨਾ, ਕਿ ਅੰਗ ਪਰਸ ਕੇ ਫਿਰ ਭਾਈ ਲੈਣੇ ਤੋਂ ਅੰਗਦ ਬਣ ਗਏ, ਗੁਰੂ ਅੰਗਦ ਦੇਵ ਮਹਾਰਾਜ ਜੀ ਬਣ ਗਏ। ਫਿਰ ਰਾਏ ਬਲਵੰਡ ਸੱਤੇ ਨੇ ਕਹਿ ਦਿੱਤਾ ਨਾ ਵੀ ਉਲਟੀ ਗੰਗ ਬਹਾਉਣ ਦੁਨੀਆਂ ਆ ਕੇ ਕਿਉਂ ਨੇ, ਇਹਨੂੰ ਉਲਟੀ ਗੰਗਾ ਕਹਿੰਦੇ। ਜਿਸ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨਾਂ ਤੇ ਸਾਰੇ ਸੰਸਾਰ ਨੇ ਨਮਸਕਾਰਾਂ ਕਰੀਆਂ, ਗੜ੍ਹ ਬਗਦਾਦ ਨਿਵਾਇਕ ਹੈ, ਮੱਕਾ ਮਦੀਨਾ ਆਣ ਨਿਵਾਇਆ, ਬਗਦਾਦ ਦਾ ਦਸਤਗੀਰ ਪੀਰ ਮੱਕੇ ਦੇ ਵਿੱਚ ਉੱਥੇ ਕਾਜੀ ਤੇ ਸਾਧ ਸੰਗਤ ਦਾ ਸੀ ਜੀਵਨ ਕਾਜੀ ਜਗਨਨਾਥਪੁਰੀ, ਸਾਰਿਆਂ ਨੇ ਸਤਿਗੁਰੂ ਦੇ ਚਰਨਾਂ ਤੇ ਸੀਸ ਨਿਵਾ ਦਿੱਤਾ। ਤੇ ਸਿੱਧਾਂ ਨੇ ਵੀ ਕਹਿ ਦਿੱਤਾ ਧੰਨ ਨਾਨਕ ਤੇਰੀ ਵੱਡੀ ਕਮਾਈ, ਸੁੱਧ ਬੋਲ ਸਿੱਧ ਬੋਲਣ ਸੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ ਕਹਿ ਨਾ। ਪਰ ਕਹਿੰਦੇ ਉਸ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਜਿਹਦੇ ਚਰਨਾਂ ਤੇ ਸਾਰੇ ਸੰਸਾਰ ਨੇ ਨਮਸਕਾਰਾਂ ਕਰੀਆਂ। ਫਿਰ ਹੁਣ ਭਾਈ ਲੈਣੇ ਬਹਾਇਓ, ਇਹ ਗੁਰੂ ਦਾ ਹੁਕਮ ਮੰਨਣਾ ਹੈ। ਬਾਬਾ ਬੁੱਢਾ ਜੀ ਦੇ ਮਨ ਵਿੱਚ ਸ਼ੰਕਾ ਆ ਗਈ, ਫਿਰ ਗੁਰੂ ਮਹਾਰਾਜ ਇੱਕ ਦਿਨ ਫਿਰ ਰਾਤ ਅੱਧੀ ਰਾਤ ਆਵਾਜ਼ ਮਾਰੀ ਬਾਬਾ ਸ੍ਰੀ ਚੰਦ ਜੀ ਨੂੰ, ਕਹਿੰਦੇ ਪੁੱਤਰ ਜਾਓ ਬਾਹਰ, ਦਿਨ ਚੜ੍ਹ ਗਿਆ, ਦੁਪਹਿਰਾ ਹੈ, ਬਸਤਰ ਧੋ ਕੇ ਲਿਆਓ। ਬਾਬਾ ਸ੍ਰੀ ਚੰਦ ਜੀ ਕਹਿਣ ਲੱਗੇ ਪਿਤਾ ਜੀ ਨਹੀਂ, ਅੱਧੀ ਰਾਤ ਹੈ। ਲਖਮੀ ਦਾਸ ਨੂੰ ਕਹਿੰਦੇ ਜੀ ਅੱਧੀ ਰਾਤ ਹੈ। ਬਾਬਾ ਬੁੱਢਾ ਜੀ ਦੀ ਵਾਰੀ ਆਉਂਦੀ ਹੈ ਤੇ ਬਾਬਾ ਬੁੱਢਾ ਜੀ ਵੀ ਇਹੀ ਗੱਲ ਕਹਿੰਦੇ, ਮਹਾਰਾਜ ਮੈਂ ਜ਼ਿਮੀਦਾਰ ਹਾਂ, ਅਸੀਂ ਤਾਰਿਆਂ ਨੂੰ ਵੇਖ ਕੇ ਹਿਸਾਬ ਲਾ ਲੈਂਦੇ ਵੀ ਹਾਲੇ ਤਾਂ ਅੱਧੀ ਰਾਤ ਹੈ। ਭਾਈ ਲੈਣੇ ਦੀ ਵਾਰੀ ਆਈ ਤੇ ਮਹਾਰਾਜ ਨੇ ਆਵਾਜ਼ ਮਾਰੀ, ਕਹਿੰਦੇ ਲੈਣਿਆ ਦਿਨ ਚੜ੍ਹ ਗਿਆ, ਦੁਪਹਿਰਾ ਹੋ ਰਿਹਾ, ਜਾ ਕੇ ਬਸਤਰ ਧੋ ਕੇ ਆਇਆ। ਹੁਣ ਬਾਬਾ ਬੁੱਢਾ ਜੀ ਵੇਖਦੇ ਹੈ
ਵੀ ਹੁਣ ਪਤਾ ਲੱਗੇਗਾ ਵੀ ਭਾਈ ਲਹਿਣੇ ਜੀ ਤੇ ਮਹਾਰਾਜ ਬੜੇ ਪ੍ਰਸੰਨ ਨੇ ਵੀ ਹੈ ਤਾਂ ਠੀਕ ਹੈ ਅੱਧੀ ਰਾਤ ਦਾ ਸਮੇਂ ਸਾਰੇ ਮੈਂ ਵੀ ਵੇਖ ਕੇ ਆਇਆ ਵੀ ਹੁਣ ਕੀ ਕਹਿਣਗੇ ਇਹ ਭਾਈ ਲਹਿਣਾ ਜੀ ਹੁਣ ਕੀ ਜਵਾਬ ਦੇਣਗੇ ਵੀ ਜੇ ਕਹਿਣਗੇ ਵੀ ਦਿਨ ਦੁਪਹਿਰ ਦਿਨ ਦਾ ਦੁਪਹਿਰਾ ਹੈ ਫਿਰ ਕਿਵੇਂ ਵਸਤ ਸੁਕਾ ਕੇ ਲਿਆਉਣਗੇ ਜੇ ਕਹਿਣਗੇ ਵੀ ਰਾਤ ਹੈ ਫਿਰ ਗੁਰੂ ਦਾ ਹੁਕਮ ਨੀ ਮੰਨ ਹੁਣ ਗੁਰੂ ਸਾਹਿਬ ਕਹਿ ਰਹੇ ਆਪਣੀ ਜਵਾਨ ਤੋਂ ਕਹਿ ਰਿਹਾ ਵੀ ਦਿਨ ਚੜ ਗਿਆ ਤੇ ਫਿਰ ਉਸ ਵੇਲੇ ਬਾਬਾ ਬੁੱਢਾ ਜੀ ਵੇਖ ਰਹੇ ਹੈ ਵੀ ਕੀ ਹੋਇਆ ਅੱਗੋਂ ਗੁਰੂ ਅੰਗਦ ਦੇਵ ਮਹਾਰਾਜ ਭਾਈ ਲਹਿਣਾ ਜੀ ਹੱਥ ਉੜ ਕੇ ਖੜ ਗਏ ਕੀ ਕਹਿੰਦੇ ਇਤਿਹਾਸ ਲਿਖਿਆ ਤੇ ਭਾਈ ਲਹਿਣਾ ਕਹਿ ਰਿਹਾ ਜਿਤਨੀ ਨਿਸ਼ਾ ਬਤਾਈ ਗੌਰ ਗੁਰੂ ਜੀ ਨਿਸ਼ਾ ਨੂੰ ਰਾਤ ਹੈ ਜਿਤਨੀ ਰਾਤ ਤੁਹਾਡੇ ਹੁਕਮ ਵਿੱਚ ਲੰਘੀ ਹੈ ਉਹ ਲੰਘ ਚੁੱਕੀ ਹੈ ਤੇ ਭਾਈ ਲਹਿਣਾ ਜੀ ਕਹਿੰਦੇ ਮਹਾਰਾਜ ਜਿਤਨੀ ਨਿਸ਼ਾ ਬਤਾਈ ਗੌਰ ਮੈਂ ਕਿਹਾ ਜਾਣੂ ਗੌਰ ਮੈਂ ਝੱਲਾ ਕੀ ਜਾਣ ਸਕਦਾ ਹਾਂ ਮੈਂ ਤਾਂ ਮੂਰਖ ਹਾਂ ਤੇ ਕਹਿਣ ਲੱਗੇ ਬਾਕੀ ਰਹਿਣੀ ਸੋ ਰਹੀ ਸਰਵ ਕਾਲ ਕੋ ਕਰਤਾ ਤੁਸੀਂ ਕਹਿੰਦੇ ਸਮਾਂ ਵੀ ਤੇਰੇ ਹੁਕਮ ਵਿੱਚ ਹੈ ਮਹਾਰਾਜ ਦਿਨ ਰਾਤ ਵੀ ਤੇਰੇ ਹੁਕਮ ਦੇ ਵਿੱਚ ਨੇ ਨਾ ਗੁਰਬਾਣੀ ਕਹਿ ਰਹੀ ਹੈ ਜਿੱਥੇ ਦਿਨ ਨਾ ਰਹਿਣ ਬੇਦ ਨਾ ਸਾਸਤ ਤਾਂ ਵਸੈ ਨਿਰੰਕਾਰ ਜਿੱਥੇ ਨਾ ਦਿਨ ਹੈ ਨਾ ਰਾਤ ਹੈ ਨਾ ਉੱਥੇ ਕੋਈ ਬੇਦ ਹੈ ਨਾ ਸਾਸਤਰ ਹੈ ਉੱਥੇ ਨਿਰੰਕਾਰ ਹੈ ਹੁਣ ਨਿਰੰਕਾਰ ਦਾ ਸਰੂਪ ਗੁਰੂ ਸਾਹਿਬ ਆਪ ਹਨ ਨਿਰੰਕਾਰ ਆਕਾਰ ਜਗਮੰਡਲ ਕਰੋ ਵੀ ਪਰਮਾਤਮਾ ਦਾ ਜਾਂ ਸਰਵਨ ਸਰੂਪ ਮਹਾਰਾਜ ਆਪ ਖੁਦ ਹਨ ਸੋ ਭਾਈ ਲੈਣਾ ਕਹਿਣ ਲੱਗੇ ਮਹਾਰਾਜ ਜਿਤਨੀ ਰਾਤ ਤੁਹਾਡੇ ਹੁਕਮ ਵਿੱਚ ਬੀਤੀ ਹੈ ਮੈਂ ਤਾਂ ਇਹ ਜਾਣਿਆ ਵੀ ਤੂੰ ਹੀ ਸਮੇਂ ਨੂੰ ਬਣਾਉਣ ਵਾਲਾ ਤੇਰੇ ਹੁਕਮ ਦੇ ਵਿੱਚ ਹੀ ਦਿਨ ਰਾਤ ਬਣਦੀ ਹੈ ਮਹਾਰਾਜ ਸਤ ਬਚਨ ਤੇਰੇ ਹੁਕਮ ਦੀ ਵੀ ਸਾਰਾ ਕੁਝ ਹੈ ਮੈਨੂੰ ਤਾਂ ਤੁਸੀਂ ਆਪ ਜੀ ਕਹਿ ਰਹੇ ਹੋ ਵੀ ਦੁਪਹਿਰਾ ਹੈ ਸਤ ਬਚਨ ਮਹਾਰਾਜ ਲਿਆਓ ਵਸਤਰ ਕਸੱਟੀ ਤੋਂ ਪਾਸ ਹੋਏ ਨਾ ਸੋ ਕਹਿਣ ਤੋਂ ਭਾਵ ਇਹ ਜੋ ਵਚਨ ਹੈ ਨਾ ਵੀ ਗੁਰੂ ਦਾ ਹੁਕਮ ਮੰਨਣਾ ਬੜਾ ਔਖਾ ਹੈ ਤਾਂ ਕਿਹਾ ਵੀ ਗੁਰ ਪੀਰਾਂ ਕੀ ਚਾਕਰੀ ਮਹਾਂ ਕਰੜੀ ਸੁਖ ਸਾਰ ਸ਼ਬਦ ਉਚਾਰਨ ਕਰਦੇ ਹੈ ਵੀ ਜਿਹੜਾ ਗੁਰੂ ਦਾ ਸਿੱਖ ਹੈ ਨਾ ਉਹਨੂੰ ਕਿਵੇਂ ਰਹਿਣਾ ਚਾਹੀਦਾ ਗੁਰੂ ਹਜ਼ੂਰੀ ਵਿੱਚ ਭਗਤ ਜੀ ਕਹਿੰਦੇ ਹੈ ਫਰਮਾਨ ਤੇਰਾ ਸਿਰੇ ਉੱਪਰ ਫਿਰ ਨਾ ਕਰਤੀ ਵਿਚਾਰ ਫਰਮਾਨ ਨਾ ਹੁਕਮ ਦਾ ਕਹਿੰਦੇ ਜਦੋਂ ਗੁਰੂ ਦਾ ਹੁਕਮ ਹੋ ਗਿਆ ਨਾ ਫਿਰ ਸਿੱਖੋ ਤੇ ਕਿੰਤੂ ਪਰੰਤੂ ਨਾ ਕਰੇ ਇਹ ਇਉਂ ਨਹੀਂ ਹੋ ਸਕਦਾ ਜੀ ਇਉਂ ਹੋ ਸਕਦਾ ਨਹੀਂ ਫਿਰ ਨਾ ਕਰਤੀ ਵਿਚਾਰ ਫਿਰ ਨਹੀਂ ਵਿਚਾਰ ਕਰਨੀ ਹੁਣ ਕੱਲ ਨੂੰ ਵਿਸਾਖੀ ਦਾ ਦਿਹਾੜਾ ਆ ਰਿਹਾ ਕਲਗੀ ਤਰਪਾਸ਼ਾਹ ਮਹਾਰਾਜ ਨੇ ਖਾਲਸਾ ਪੰਥ ਦੀ ਸਾਜਣਾ ਕਰੀ ਉੱਥੇ ਏਦੋ ਵੱਡੀ ਕਿੱਡੀ ਕਸਵੱਟੀ ਹੋ ਗਈ ਤੇ ਮਹਾਰਾਜ ਨੇ ਉੱਥੇ ਹਜ਼ਾਰਾਂ ਦੇ ਲੱਖਾਂ ਦੇ ਇਕੱਠ ਵਿੱਚ ਆਵਾਜ਼ ਮਾਰੀ ਮੈਨੂੰ ਇੱਕ ਸੀਸ਼ ਦੀ ਲੋੜ ਹੈ ਉੱਥੇ ਫਿਰ ਕੌਣ ਪਾਸ ਹੋਇਆ ਜਿਹੜੇ ਤਾਂ ਆਪਣੇ ਦਿਮਾਗ ਵਰਤਦੇ ਸੀ ਨਾ ਜਿਹੜੇ ਆ ਦਿਮਾਗ ਵਰਤਣ ਵਾਲਿਆਂ ਨੇ ਵੀ ਦਿਮਾਗ 'ਚ ਮੁੜ ਮੁੜ ਕੇ ਅਸੀਂ ਗੱਲਾਂ ਕਰਦੇ ਹੈ ਵੀ ਗੁਰਬਾਣੀ ਤੋਂ ਗਿਆਨ ਲਓ ਜੀ ਇਹ ਤੋਂ ਆਹ ਲਓ ਜੀ ਇਹ ਤਾਂ ਗਿਆਨ ਹੈ ਜੀ ਤੇ ਸਾਧ ਸੰਗਤ ਜੀ ਗੁਰੂ ਅੱਗੇ ਫਿਰ ਇਹ ਨਹੀਂ ਚੱਲਦਾ ਉੱਥੇ ਕਿੰਤੂ ਪਰੰਤੂ ਨਹੀਂ ਇਹ ਤਾਂ ਮਹਾਰਾਜ ਨੇ ਲਿਖ ਕੇ ਲਾ ਦਿੱਤਾ ਜਾਓ ਤੋ ਪ੍ਰੇਮ ਖੇਲਣ ਕਾ ਚਾਓ ਸਿਰ ਤਰ ਤਲੀ ਗਲੀ ਮੇਰੀ ਆਓ ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕਿੱਥੇ ਸਿਰ ਦੇਣਾ ਪੈਂਦਾ ਇਹ ਤਾਂ ਪਹਿਲਾਂ ਮਰਨ ਕਬੂਲ ਜੀਵਨ ਕੀ ਸਾਡ ਆਸ ਉਹ ਸਬਰਾਂ ਕੀ ਰਿਣਕਾ ਤਾਂ ਆਓ ਹਮਾਰੇ ਪਾਸ ਕਹਿੰਦੇ ਮੇਰੇ ਪਾਸ ਤੂੰ ਤਾਂ ਹੀ ਆ ਸਕਦਾ ਪਹਿਲਾਂ ਮਰਨਾ ਕਬੂਲ ਕਰਕੇ ਆਈ ਸਭ ਦੀ ਚਰਨ ਦੀ ਧੂੜ ਬਣ ਕੇ ਆਈ ਧੂੜ ਤੋਂ ਭਾਵ ਹੈ ਤੇਰੇ ਮਨ ਚ ਬਿਲ ਰੱਤੀ ਮਾਤਰ ਵੀ ਨਾ ਹੋਵੇ ਵੀ ਮੈਂ ਕੁਝ ਜਾਣਦਾ ਹਾਂ ਨਹੀਂ ਫਰਮਾਨ ਤੇਰਾ ਸਿਰੇ ਉੱਪਰ ਫਿਰ ਨਾ ਕਰਤੀ ਵਿਚਾਰ ਫਿਰ ਨਹੀਂ ਵਿਚਾਰ ਤੂੰ ਹੀ ਦਰੀਆ ਤੂੰ ਹੀ ਕਰੀਆ ਤੁਝੇ ਤੇ ਨਿਸਤਾਰ ਤੂੰ ਹੀ ਮੈਨੂੰ ਤੂੰ ਹੀ ਦਰਿਆ ਰੂਪ ਹੈ ਤੂੰ ਹੀ ਜਹਾਜ਼ ਰੂਪ ਹੈ ਤੂੰ ਹੀ ਮਲਾਹ ਰੂਪ ਹੈ ਤੂੰ ਹੀ ਮੈਨੂੰ ਡੁੱਬਣ ਵਾਲਾ ਤੂੰ ਹੀ ਤਾਰਨ ਵਾਲਾ ਹੈ ਵੀ ਅਸਲੀਅਤ ਹੈ ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ ਅਸੀਂ ਕਿੰਨੀਆਂ ਕੁ ਛਾਲਾਂ ਮਾਰ ਲਾਂਗੇ ਅਸੀਂ ਕਿਤੇ ਮੁਕਤ ਹੋ ਸਕਦੇ ਹਾਂ ਨਹੀਂ ਤੂੰ ਹੀ ਦਰੀਆ ਤੂੰ ਹੀ ਕਰੀਆ ਤੁਝੇ ਤੇ ਨਿਸਤਾਰ ਕਹਿੰਦੇ ਤੇਰੀ ਕਿਰਪਾ ਦੇ ਨਾਲ ਹੀ ਮੇਰਾ ਪਾਰ ਉਤਾਰਾ ਹੋਣਾ ਬੰਦੇ ਬੰਦਗੀ ਇੱਕ ਤਿਆਰ ਤੂੰ ਤਾਂ ਕੇ ਬੰਦਗੀ ਕਰਨੀ ਹੈ ਸਿਰਫ ਉਹਨੂੰ ਯਾਦ ਰੱਖਣਾ ਹਰ ਵੇਲੇ ਸਿਮਰਨ ਕਰਨਾ ਬੰਦੇ ਬੰਦਗੀ ਇੱਕ ਤਿਆਰ ਸਾਹਿਬ
ਰੋਸ ਤਰੋਂ ਕੇ ਪਿਆਰ ਭਾਵੇਂ ਤੈਨੂੰ ਸੁੱਖ ਹੋਵੇ ਭਾਵੇਂ ਦੁੱਖ ਹੋਵੇ ਨਾਮ ਤੇਰਾ ਆਧਾਰ ਹੈ ਨਾਰ ਜਿਵੇਂ ਨਾ ਅਨਾਰ ਸਾਹਿਬ ਪਾਣੀ ਨੂੰ ਕਹਿੰਦੇ ਆ ਜੇ ਪਾਣੀ ਨਾ ਕਮਲ ਦਾ ਫੁੱਲ ਖਿੜਿਆ ਹੁੰਦਾ ਨਾ ਉਹ ਪਾਣੀ ਉਹਦੀਆਂ ਜੜ੍ਹਾਂ ਉਹਦੀਆਂ ਜਿਹੜਾ ਜੜ੍ਹਾਂ ਪਾਣੀ ਵਿੱਚ ਨੇ ਨਾ ਕਹਿੰਦੇ ਮੇਰੀਆਂ ਵੀ ਜੜ੍ਹਾਂ ਤੇਰੇ ਵਿੱਚ ਨੇ ਤੇ ਮੈਂ ਵੀ ਤਾਂ ਹੀ ਇਹ ਜੀਵਨ ਮੁਕਤੀ ਜਿਹੜਾ ਹੈ ਸੁੱਖ ਲੈ ਸਕਦਾ ਜੇ ਮੈਨੂੰ ਤੇਰਾ ਆਧਾਰ ਆਸਰਾ ਹੋਵੇ ਫਿਰ ਭਗਤ ਕਬੀਰ ਜੀ ਕਹਿੰਦੇ ਕਹੋ ਕਬੀਰ ਗੁਲਾਮ ਘਰ ਕਾ ਕਹਿੰਦੇ ਮੈਂ ਤੇਰੇ ਘਰ ਦਾ ਗੁਲਾਮ ਹਾਂ ਗੁਲਾਮ ਉਹ ਹੁੰਦਾ ਜਿਹੜਾ ਖਰੀਦਿਆ ਹੋਵੇ ਇੱਕ ਹੁੰਦਾ ਨੌਕਰ ਨੌਕਰ ਹੁੰਦਾ ਸਾਸਾਂ ਜੀ ਆਪਣੀ ਮਰਜ਼ੀ ਨਾਲ ਉਹ ਨੌਕਰੀ ਕਰ ਰਿਹਾ ਜਦੋਂ ਜੀ ਚਾਹੇ ਉਹ ਛੱਡ ਕੇ ਜਾ ਸਕਦਾ ਉਹ ਕਹਿ ਸਕਦਾ ਮਾਲਕ ਨੂੰ ਵੀ ਅੱਜ ਤੋਂ ਬਾਅਦ ਮੈਂ ਤੇਰੀ ਨੌਕਰੀ ਨਹੀਂ ਕਰਨੀ ਮੈਂ ਚੱਲਿਆ ਪਰ ਜਿਹੜਾ ਗੁਲਾਮ ਹੁੰਦਾ ਨਾ ਗੁਲਾਮ ਨਹੀਂ ਜਾ ਸਕਦਾ ਕਿਤੇ ਮੁੱਲ ਖਰੀਦ ਮੇਰਾ ਨਾਂ ਸੁਭਾਗਾ ਗੁਰ ਕੀ ਬਚਨੀ ਹਾਟ ਬਕਾਨਾ ਜਿਤ ਲਾਇਆ ਤਿਤ ਲਾਗਾ ਕਹਿੰਦੇ ਸਿੱਖ ਵੀ ਕਹਿੰਦੇ ਗੁਰੂ ਦਾ ਗੁਲਾਮ ਹੈ ਮਨ ਵੇਚ ਦਿੱਤਾ ਸਤਿਗੁਰ ਕੇ ਪਾਸ ਕਹਿੰਦੇ ਕਹੋ ਲਿਆ ਹੁਣ ਜੀ ਆਏ ਭਾਵੇਂ ਮਾਰ ਭਾਵੇਂ ਤੂੰ ਮੈਨੂੰ ਮਾਰ ਦੇ ਭਾਵੇਂ ਰੱਖ ਲੈ ਹੁਣ ਇਹ ਤੇਰੀ ਮਰਜ਼ੀ ਹੈ ਭਾਵੇਂ ਮੈਨੂੰ ਆਤਮਕ ਜਿਹੜਾ ਆਤਮਕ ਜੀਵਨ ਹੈ ਜਿਹੜੀ ਜੀਵਨ ਪਦਵੀ ਹੈ ਉਹ ਦੇ ਦੇ ਭਾਵੇਂ ਮੈਨੂੰ ਤੂੰ ਮਾਰ ਦੇ ਸ਼ੁਭ ਗੁਣਾਂ ਵੱਲੋਂ ਇਹ ਹੁਣ ਤੇਰੀ ਮਰਜ਼ੀ ਹੈ ਇਹ ਸਿੱਖ ਦੀ ਅਰਦਾਸ ਹੋਵੇ ਸੋ ਪਹਿਲਾਂ ਮਰਨ ਹੋ ਭਾਈ ਦਇਆ ਸਿੰਘ ਜੀ ਉੱਠੇ ਹੈ ਤੇ ਮਹਾਰਾਜ ਨੇ ਆਵਾਜ਼ ਮਾਰੀ ਕਿ ਗੁਰਸੇਵ ਗੁਰੂ ਪੀਰਾਂ ਕੀ ਚਾਕਰੀ ਮਹਾਂ ਕਰੜੀ ਸੁਖਸਾਰ ਹੈ ਸੁਖ ਦੇਣ ਵਾਲੀ ਜਿਹਨਾਂ ਨੇ ਫਿਰ ਗੁਰੂ ਦਾ ਹੁਕਮ ਮੰਨ ਲਿਆ ਭਾਈ ਲਹਿਣਾ ਜੀ ਗੁਰੂ ਅੰਗਦ ਸਾਹਿਬ ਜੀ ਬਣ ਗਏ ਭਾਈ ਦਇਆ ਸਿੰਘ ਜੀ ਪੰਜ ਪਿਆਰਾਂ ਦੇ ਮੁਖੀ ਬਣ ਗਏ ਨਾ ਪੰਜ ਪਿਆਰੇ ਆਪਾਂ ਅੱਜ ਵੀ ਆਪਣੇ ਵਿੱਚ ਮੌਜੂਦ ਹਨ ਜਿਹਨਾਂ ਨੇ ਗੁਰੂ ਦਾ ਹੁਕਮ ਮੰਨ ਲਿਆ ਸੋ ਮਹਾਰਾਜ ਕਹਿੰਦੇ ਭਾਈ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ ਜੇ ਕਹਿੰਦੇ ਕੋਈ ਚਿੱਤ ਲਾ ਕੇ ਸੇਵਾ ਕਰੇ ਉਹ ਫਿਰ ਸਫਲ ਹੈ ਸੇਵਾ ਤੇ ਹੁਣ ਦੂਸਰੇ ਪਾਸੇ ਮਹਾਰਾਜ ਇਹ ਕਹਿੰਦੇ ਆ ਵੀ ਸਤਿਗੁਰ ਕੀ ਸੇਵਾ ਅਤ ਸੁਖਾਲੀ ਜੋ ਇੱਛਾ ਸੋ ਫਲ ਪਾਏ ਕਹਿੰਦੇ ਗੁਰੂ ਦੀ ਸੇਵਾ ਜਿਹੜੀ ਹੈ ਬਹੁਤ ਸੌਖੀ ਹੈ ਜੋ ਇੱਛੇ ਸੋ ਫਲ ਪਾਏ ਕਹਿੰਦੇ ਜੋ ਵੀ ਜਗਿਆਸੂ ਸਿੱਖ ਇੱਛਾ ਕਰੇਗਾ ਸਾਰੀਆਂ ਆਸਾਵਾਂ ਗੁਰੂ ਸਾਹਿਬ ਪੂਰੀਆਂ ਕਰਨਗੇ ਸੁਖਾਲੀ ਮਹਾਰਾਜ ਤਾਂ ਕਿਹਾ ਸੌਖੀ ਤਾਂ ਕਿਹਾ ਮਹਾਰਾਜ ਨੇ ਕਿਵੇਂ ਨਾ ਤਾਂ ਜਲ ਧਾਰੇ ਕਰਨੇ ਹੈ ਨਾ ਧੋਈਆਂ ਤਾਪਣੀਆਂ ਨੇ ਨਾ ਜਗ ਕਰਨੇ ਨੇ ਨਾ ਘਰ ਬਾਰ ਛੱਡਣੇ ਘਰ ਵੈਰੀ ਮਰ ਕਹਿੰਦੇ ਆਪਣੇ ਘਰ ਅੰਦਰ ਰਹਿੰਦੇ ਹਾਂ ਸਤਿਗੁਰ ਪੂਰਾ ਭੇਟੀ ਹੈ ਪੂਰੀ ਹੋਵੇ ਜੁਗਤ ਹਸੰਦਿਆਂ ਖਿਲੰਦਿਆਂ ਖਾਵਾਂਗੇ ਕੰਮ ਸੌਖਾ ਹੋਏਗਾ ਆਏ ਤੇ ਮਾਰ ਕਹਿੰਦੇ ਜਾਤ ਸਤ ਸੰਜਮ ਹਿਰਦੈ ਸਮਾਣ ਹਰ ਹਰ ਨਾਮ ਤੇ ਆਏ ਕਹਿੰਦੇ ਜਾਤ ਇਸ ਗੁਣ ਹੈ ਸਤ ਬੋਲਣਾ ਸੰਜਮ ਰੱਖਣਾ ਨਿਯਮ ਰੱਖਣੇ ਜਦੋਂ ਤੂੰ ਗੁਰੂ ਦਾ ਹੁਕਮ ਮੰਨ ਲਏਗਾ ਨਾ ਜਦੋਂ ਗੁਰੂ ਦੀ ਆਗਿਆ ਵਿੱਚ ਆ ਜਾਏਗਾ ਤੇਰੇ ਕੋਲ ਸਾਰੇ ਗੁਣ ਆ ਜਾਣਗੇ ਮਹਾਰਾਜ ਕਹਿੰਦੇ ਇਸੇ ਨੂੰ ਮਹਾਰਾਜ ਕਹਿੰਦੇ ਹੈ ਮਹਾਰਾਜ ਕਹਿੰਦੇ ਸਾਧ ਕੇ ਸੰਗ ਨਹੀਂ ਕਛ ਘਾਲ ਸਾਧ ਇੱਥੇ ਗੁਰੂ ਸਾਹਿਬ ਦੀ ਗੱਲ ਹੈ ਨਾ ਸਾਧ ਕੇ ਸੰਗ ਸਾਧੂ ਸਤਿਗੁਰ ਭੇਟੀ ਹੈ ਪਾਈ ਹੈ ਗੁਣੀ ਨਿਧਾਨ ਕਹਿੰਦੇ ਸਾਧ ਕੇ ਸੰਗ ਨਹੀਂ ਕਛ ਘਾਲ ਦਰਸ਼ਨ ਭੇਟ ਹੋ ਤਾਂ ਨਿਹਾਲ ਜਦੋਂ ਗੁਰੂ ਦੇ ਨਾ ਸਾਨੂੰ ਸਿੱਖ ਸਰਮੁਖ ਹੋ ਜਾਂਦਾ ਨਾ ਹੁਕਮ ਮੰਨ ਲੈਂਦਾ ਫਿਰ ਗੁਰੂ ਦੇ ਦਰਸ਼ਨਾਂ ਨਾਲ ਸਿੱਖ ਦਾ ਪਾਰ ਉਤਾਰਾ ਹੋ ਜਾਂਦਾ ਤਾਂ ਸੁਖਾਲਾ ਕਿਹਾ ਹੁਣ ਮਹਾਰਾਜ ਕਹਿੰਦੇ ਸਾਧ ਸੇਵਾ ਕੀਤੀ ਸਫਲ ਹੈ ਜਿਸ ਸਤਿਗੁਰ ਕਾ ਮਨ ਮੰਨੇ ਜਿਹਦੇ ਨਾਲ ਗੁਰੂ ਦਾ ਮਨ ਮੰਨ ਜਾਵੇ ਗੁਰੂ ਦਾ ਮਨ ਮੰਨ ਜਾਵੇ ਸੇਵਾ ਕਰਦੇ ਹਾਂ ਸਾਰੇ ਪਰ ਗੁਰੂ ਦਾ ਮਨ ਮੰਨ ਜਾਵੇ ਸਾ ਸੇਵਾ ਕੀਤੀ ਸਫਲ ਹੈ ਜੇ ਗੁਰ ਕਾ ਮਨ ਮੰਨੇ ਜਾਂ ਗੁਰ ਕਾ ਮਨ ਮੰਨੇ ਤਾਂ ਪਾਪ ਕਸਮਲ ਭੰਨੇ ਜਦੋਂ ਗੁਰੂ ਦਾ ਮਨ ਮੰਨ ਗਿਆ ਫਿਰ ਪਾਪਾਂ ਦੀ ਕਸਮਲ ਕੀ ਜਿਹੜੀ ਮੈਲ ਹੈ ਉਹ ਭੰਨੇ ਨਾਸ ਹੋ ਜਾਂਦੀ ਹੈ ਉਹ ਦੇਖ ਜੇ ਜਿੱਤਾ ਸਤਿਗੁਰੂ ਸੋ ਸੁਣਿਆ ਸਿੱਖੀ ਕਰਨੇ
जो गुरु सानू उपदेश कर रहा है कहिंदे उह सिख बन के सुनी तू सिक्खी दे कन्नां नाल सुनी ए ना गल होवे वी इधरों सुन लिया दूए कन्न विचों पहला उह छड्ड दित्ता नहीं उहनू सिख बन के ग्रहण करी भाई गुरदास जी कहिंदे ने कहिंदे गुरसिखी का करम एहो गुर फरमाए गुरसिख करना कहिंदे सिख उही है जो गुरु कह रहा उह सिख करे गुरसिखी का करम एहो गुर फरमाए गुरसिख करना कहिंदे गुरु दी सिक्खी दे कन्नां नाल गुरु दा उपदेश सुणे इह चा निराली गुरमुखी इह पर है बड़ी चरा निराली चाल है गुरसिखां दी इह कहिंदे इह चा निराली गुरसिखी गुर दिखिया सुन मन भिन्ने कहिंदे गुरु दी सिक्ख्या सुन के सिख दा मन भिज जावे जिवें ना कपड़े नूं आपां रंग च डबो दिंदे आ उह कपड़े दा सारा रंग ही बदल जांदा है कहिंदे इसे तरह सिख दा मन ही बदल जांदा सारा रंग चढ़ जांदा नाम दा भाई विधि चंद वर्गियां दी साखियां आपां सुणदे आ ना रंग चढ़ गया ते कितने बड़े उहने करतब करे फिर भाई विधि चंद वर्गियां ने ਉਹ ਨਿਕਾਂ ਗੁਰਸਿੱਖਾਂ ਦੇ ਪ੍ਰਸੰਗ ਆਉਂਦੇ ਹੈ ਇਸ ਕਰਕੇ ਮਹਾਰਾਜ ਕਹਿੰਦੇ ਪਏ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ ਜੋ ਇਕਾਗਰ ਹੋ ਕੇ ਚਿਤ ਲਾ ਕੇ ਗੁਰੂ ਦੀ ਸੇਵਾ ਕਰਦਾ ਹੈ ਸਰੀਰ ਕਰਕੇ ਵੀ ਅਤੇ ਮਨ ਕਰਕੇ ਵੀ ਉਹ ਸਹਿਤ ਫਲਦੇ ਹੈ ਕਹਿੰਦੇ ਉਹ ਸਿੱਖ ਨੂੰ ਫਿਰ ਗਿਆਨ ਦਾ ਫਲ ਪ੍ਰਾਪਤ ਹੁੰਦਾ ਹੈ ਆਪਣੇ ਸਰੂਪ ਦਾ ਫਲ ਪ੍ਰਾਪਤ ਹੁੰਦਾ ਹੈ ਫਿਰ ਮਹਾਰਾਜ ਕਹਿੰਦੇ ਨਾਮ ਪਦਾਰਥ ਪਾਈਐ ਅਚਿੰਤ ਬਸੈ ਮਨ ਆਏ ਕਹਿੰਦੇ ਸਤਿਗੁਰੂ ਦੀ ਸੇਵਾ ਕਰਕੇ ਚਾਰ ਪਦਾਰਥਾਂ ਦੀ ਗੱਲ ਵਾਰ ਵਾਰ ਆਉਂਦੀ ਹੈ ਪਰ ਜਿਹੜੇ ਗੁਰਬਾਣੀ ਵਿੱਚ ਨਾ ਪਦਾਰਥ ਨੇ ਉਹ ਕਿਹੜੇ ਪਦਾਰਥ ਨੇ ਜਨਮ ਪਦਾਰਥ ਨਾਮ ਧਿਆਏ ਸਾਜਨ ਜਨਮ ਪਦਾਰਥ ਜੀਤ ਇੱਕ ਤਾਂ ਇਹ ਹੋ ਗਿਆ ਨਾ ਨਾਮ ਪਦਾਰਥ ਹੋ ਗਿਆ ਦੂਸਰਾ ਇੱਕ ਤਾਂ ਹੈਗਾ ਜਨਮ ਪਦਾਰਥ ਦੂਸਰਾ ਹੈ ਨਾਮ ਪ੍ਰਾਪਤ ਦਾ ਪਦਾਰਥ ਵੀ ਮੰਨੇ ਤੇ ਪ੍ਰੇਮ ਪਦਾਰਥ ਵੀ ਮੰਨੇ ਮਹਾਰਾਜ ਨੇ ਜਨਮ ਪਦਾਰਥ ਨੇ ਪਦਾਰਥ ਗੁਰਬਾਣੀ ਦੇ ਵਿੱਚ ਲਿਖੇ ਹੋਏ ਨੇ ਉਹ ਨੇ ਤੇ ਮਹਾਰਾਜ ਕਹਿੰਦੇ ਮਨੁੱਖਾ ਜਿਹੜਾ ਜਨਮ ਹੈ ਸਾਨੂੰ ਮਿਲਿਆ ਨਾ ਪਦਾਰਥ ਕਹਿੰਦੇ ਇਹ ਜਦੋਂ ਗੁਰੂ ਦੀ ਸੇਵਾ ਕਰੀ ਫਿਰ ਕਹਿੰਦੇ ਨਾਮ ਦਾ ਪਦਾਰਥ ਮਿਲਿਆ ਸਤਿਗੁਰ ਕਹਿ ਬਸ ਚਾਰ ਪਦਾਰਥ ਤੀਨ ਸਮੈ ਇਹ ਕਰਤਾਰਥ ਗੁਰੂ ਨੇ ਐਸੀ ਕਿਰਪਾ ਕੀਤੀ ਕਹਿੰਦੇ ਨਾਮ ਦੀ ਦਾਤ ਦੇ ਦਿੱਤੀ ਇਹ ਨਾਮ ਦੀ ਦਾਤ ਗੁਰੂ ਕੋਲ ਹੈ ਕਿਸੇ ਹੋਰ ਕੋਲ ਨਹੀਂ ਮਿਲਣੀ ਜਿਹੜੇ ਕੱਚੇ ਗੁਰੂ ਨੇ ਉਹਨਾਂ ਕੋਲ ਨਹੀਂ ਮਿਲਣੀ ਇਹ ਪੂਰੇ ਗੁਰੂ ਕੋਲ ਮਿਲਣੀ ਹੈ ਕਿਉਂਕਿ ਜਿਸ ਕਾ ਗ੍ਰਿਹੋ ਤਿੰਨ ਦੀਆ ਤਾਲਾ ਕੁੰਜੀ ਗੁਰਸੋਂ ਪਾਈ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਬਿਸਰਾਮ ਹੈ ਅੰਦਰੇ ਸਾਡੇ ਪ੍ਰਮਾਤਮਾ ਦਾ ਨਾਂ ਪਰ ਇਹਨੂੰ ਜਿੰਦਾ ਲੱਗਿਆ ਹੋਇਆ ਅਗਿਆਨ ਦਾ ਕੁੰਜੀ ਗੁਰਸੋਂ ਪਾਈ ਇਹਦੀ ਕੁੰਜੀ ਗੁਰੂ ਕੋਲ ਹੈ ਅਨਹਦ ਬਾਣੀ ਪੂੰਜੀ ਸੰਤਨ ਹੱਥ ਰਾਖੀ ਕੁੰਜੀ ਇਹ ਕੁੰਜੀ ਗੁਰੂ ਕੋਲ ਹੈ ਨਾਨਕ ਹੋਰ ਦਾ ਖੁੱਲ੍ਹੇ ਨਾਹੀ ਫਿਰ ਸਤਿਗੁਰੂ ਕੀ ਸਰਣਾਈ ਇਹ ਜਿਹੜਾ ਸਾਧ ਸੰਗਤ ਜੀ ਸਾਡੇ ਹਿਰਦੇ ਵਿੱਚ ਪਰਮਾਤਮਾ ਦੇ ਨਾਮ ਪਦਾਰਥ ਪਏ ਪਰ ਇਹ ਪਦਾਰਥ ਦੀ ਪ੍ਰਾਪਤੀ ਸਾਨੂੰ ਪੂਰੇ ਗੁਰੂ ਨੇ ਕਰਵਾਉਣੀ ਹੈ ਇਸ ਕਰਕੇ ਸਤਿਗੁਰੂ ਮਹਾਰਾਜ ਜੀ ਕਿਰਪਾ ਕਰਦੇ ਹਨ ਤੇ ਗੁਰ ਕੁੰਜੀ ਪਾਹੋ ਨਿਵਲ ਮਨ ਕੋਠਾ ਤਨ ਸਤ ਨਾਨਕ ਬਿਨ ਗੁਰ ਮਨ ਕਾ ਤਾਕ ਨਾ ਉਗੜੈ ਔਰ ਨਾ ਕੁੰਜੀ ਹੱਥ ਇਹ ਕੁੰਜੀ ਗੁਰੂ ਕੋਲ ਹੈ ਉਹ ਕੁੰਜੀ ਗੁਰੂ ਨੇ ਦਿਲਾਉਣੀ ਹੈ ਫਿਰ ਇਹ ਜਿੰਦਰਾ ਖੁੱਲੇਗਾ ਗਿਆਨ ਦਾ ਫਿਰ ਨਾਮ ਪਦਾਰਥ ਪਾਈ ਹੈ ਅਚਿੰਤ ਵਸੈ ਮਨ ਆਏ ਫਿਰ ਕਹਿੰਦੇ ਗੁਰੂ ਕਿਰਪਾ ਕਰੇਗਾ ਜੋ ਅਚਿੰਤ ਹੈ ਅਸੀਂ ਚਿੰਤਾਵਾਂ ਦੇ ਵਿੱਚ ਹਾਂ ਫਿਰ ਪਰਮਾਤਮਾ ਹੀ ਇੱਕ ਅਚਿੰਤ ਹੈ ਨਾ ਸਾਰੀਆਂ ਚਿੰਤਾ ਨੂੰ ਮਿਟਾਉਣ ਵਾਲਾ ਹੈ ਉਹ ਵਸੇ ਮਨ ਆਏ ਕਹਿੰਦੇ ਉਹ ਮਨ ਵਿੱਚ ਆ ਕੇ ਵਸ ਜਾਏਗਾ ਜਨਮ ਮਰਨ ਦੁੱਖ ਕੱਟੀ ਹੈ ਹਉਮੈ ਮਮਤਾ ਜਾਏ ਜਦੋਂ ਗੁਰੂ ਨੇ ਕਿਰਪਾ ਕਰ ਦਿੱਤੀ ਨਾਮ ਦੀ ਪ੍ਰਾਪਤੀ ਹੋ ਗਈ ਫਿਰ ਜਨਮਣਾ ਅਤੇ ਮਰਨਾ ਇਹ ਦੁੱਖ ਕੱਟਿਆ ਗਿਆ ਫਿਰ ਸਤਿਸੰਗ ਜੀ ਜੰਮਣਾ ਮਰਨਾ ਬੜਾ ਔਖਾ ਕੰਮ ਹੈ ਇਹ ਗੱਲ ਵੱਖਰੀ ਹੈ ਸਾਨੂੰ ਅਨੁਭਵ ਨਹੀਂ ਹੋ ਰਿਹਾ ਜਿਨ੍ਹਾਂ ਨੂੰ ਅਨੁਭਵ ਹੋ ਗਿਆ ਉਹਨਾਂ ਨੇ ਕਹਿ ਦਿੱਤਾ ਕਹਿੰਦੇ ਕਬੀਰ ਜਿਹਨੂੰ ਕੋਈ ਜਾਣਿਓ ਨਹੀਂ ਤਿੰਨ ਸੁੱਖ ਨੀਂਦ ਵਿਹਾਏ ਕਹਿੰਦੇ ਆਰਾਮ ਨਾਲ ਸੁੱਤੇ ਰਹਿੰਦੇ ਹੈ ਅੱਛਾ ਕਰਦੇ ਹੈ ਪਰ ਕਦੇ ਹਮੂ ਜੋ ਬੂਝਾ ਬੂਝਣਾ ਪੂਰੀ ਪਰੀ ਬੁਲਾਏ ਕਹਿੰਦੇ ਮੈਨੂੰ ਤਾਂ ਵਕਤ ਪਿਆ ਪਿਆ ਵੀ ਸਮਾਂ ਲੰਘਦਾ ਜਾ ਰਿਹਾ ਹਾਲੇ ਸਫ਼ਰ ਕੀਤਾ ਨਹੀਂ ਜਾਣਾ ਬੜੀ ਦੂਰ ਹੈ ਕਹਿੰਦੇ ਮੈਨੂੰ ਫਿਕਰ ਲੱਗਿਆ ਹੋਇਆ ਫਿਰ ਕਹਿੰਦੇ ਉਹ ਕਹਿੰਦੇ ਹੈ
ਉਹ ਅਰਦਾਸ ਕਰਦੇ ਹੈ ਇੱਕ ਦੋ ਕਾਟੋ ਰਾਮ ਰਾਏ ਮੇਰਾ ਅਗਨ ਦਹਿ ਅਰ ਗਰਬ ਵਸੇਰਾ ਕਿ ਪਰਮਾਤਮਾ ਕਿਰਪਾ ਕਰ ਤੇ ਮੁੜ ਮੁੜ ਕੇ ਮੈਂ ਇਸ ਚੱਕਰ ਚ ਨਾ ਪਵਾਂ ਜੰਮਣਾ ਤੇ ਮਰਨਾ ਮਰ ਮਰ ਜੰਮੈ ਮਰੇ ਫਿਰ ਜੰਮੈ ਬਹੁ ਸਜਾਏ ਪਾਇਆ ਦਿਸ ਲਵੇਂ ਇਹ ਵੀ ਕੱਟਿਆ ਜਾਂਦਾ ਹੈ ਹਉਮੈ ਮਮਤਾ ਜਾਏ ਆਪਣੇ ਸਰੀਰ ਦੀ ਹਉਮੈ ਆਪਣੇ ਗੁਣਾਂ ਦੀ ਹਉਮੈ ਮਮਤਾ ਸੰਬੰਧੀਆਂ ਦੀ ਜਾਏ ਇਹ ਵੀ ਚਲੀ ਜਾਂਦੀ ਹੈ ਉੱਤੋਂ ਪਦਵੀ ਪਾਈ ਹੈ ਸੱਚੇ ਰਹੇ ਸਮਾਏ ਉੱਤੋਂ ਪਦਵੀ ਹੈ ਸਾ ਜੀਵਨ ਮੁਕਤੀ ਇਹ ਮਿਲ ਜਾਂਦੀ ਹੈ ਸੱਚੇ ਵਿੱਚ ਜੀਵ ਸਮਾ ਜਾਂਦਾ ਹੈ ਅਭੇਦ ਹੋ ਜਾਂਦਾ ਹੈ ਨਾਨਕ ਪੂਰਬ ਜਿਨ ਕੋ ਲਿਖਿਆ ਜਿਹਨਾਂ ਸਤਿਗੁਰ ਮਿਲੇ ਜਿਹਨਾਂ ਸਤਿਗੁਰ ਮਿਲਿਆ ਜਿਹੜੇ ਪੂਰਬ ਲੈ ਨਾ ਨਿਸ਼ਕਾਮ ਕਰਮ ਕੀਤੇ ਹੁੰਦੇ ਹੈ ਤੇ ਉਹਨਾਂ ਨੂੰ ਕਹਿੰਦੇ ਫਿਰ ਇਹ ਗੁਰੂ ਆ ਕੇ ਮਿਲਦੇ ਹਨ ਸਤਿਗੁਰੂ ਜੀ ਆ ਕੇ ਮਿਲ ਜਾਂਦੇ ਹੈ ਮਹੱਲਾ ਤੀਜਾ ਨਾਮ ਰਤਾ ਸਤਿਗੁਰੂ ਹੈ ਕਲਯੁਗ ਬਹੁਤ ਹੋਏ ਕਹਿੰਦੇ ਗੁਰੂ ਕੀ ਹੈ ਹਰ ਵੇਲੇ ਨਾਮ ਵਿੱਚ ਰਤਿਆ ਹੋਇਆ ਸਤਿਗੁਰੂ ਮਹਾਰਾਜ ਜੀ ਨਾਮ ਸਰੂਪ ਹਨ ਗੁਰਬਾਣੀ ਨਾਮ ਸਰੂਪ ਹੈ ਕਲਯੁਗ ਬਹੁਤ ਹੋਏ ਇਸ ਕਲਯੁਗ ਬਹੁਤ ਜਹਾਜ਼ ਦੀ ਨਿਆਈ ਗੁਰਬਾਣੀ ਜਿਹੜੀ ਹੈ ਸਾਧ ਸੰਗਤ ਜੀ ਕਲਯੁਗ ਮੈਂ ਬਹੁਤ ਪਾਇਓ ਹਰ ਨਾਨਕ ਕਰੀ ਕਿਰਪ ਰੂਪ ਹਨ ਗੁਰਮੁਖ ਹੋਵੇ ਸੋ ਪਾਰ ਪਵੇ ਜਿਹਨਾਂ ਅੰਤਰ ਸੱਚਾ ਸੋਏ ਜਿਹੜੇ ਗੁਰਮੁਖ ਸਤਿਗੁਰੂ ਦੇ ਸਨਮੁਖ ਹੋ ਜਾਂਦੇ ਹੈ ਜਿਹੜੇ ਮੁਖੀ ਗੁਰੂ ਦੀ ਸਿੱਖਿਆ ਨੂੰ ਮੰਨ ਲੈਂਦੇ ਹੈ ਸੋ ਪਾਰ ਪਵੇ ਕਹਿੰਦੇ ਉਹ ਮੁਕਤੀ ਰੂਪੀ ਕਿਨਾਰਾ ਪਾ ਲੈਂਦੇ ਹੈ ਤੇ ਜਿਹੜਾ ਅੰਦਰ ਸੱਚਾ ਜਿਹਦੇ ਅੰਦਰ ਸੱਚੇ ਪਰਮਾਤਮਾ ਦਾ ਨਾਮ ਵਸ ਗਿਆ ਹੈ ਨਾਮ ਸੰਭਾਲੇ ਨਾਮ ਸੰਗ੍ਰਹਿ ਨਾਮੇ ਹੀ ਪਤ ਹੋਏ ਉਹ ਨਾਮ ਦੀ ਸੰਭਾਲੇ ਕਰਦੇ ਆ ਨਾਮ ਨੂੰ ਯਾਦ ਕਰਦੇ ਆ ਭਾਵ ਨਾਮ ਸੰਗ੍ਰਹਿ ਤੇ ਨਾਮ ਹੀ ਇਕੱਤਰ ਕਰਦੇ ਹਿਰਦੇ ਦੇ ਵਿੱਚ ਹਰ ਵੇਲੇ ਨਾਮ ਦੀ ਖਜ਼ਾਨਾ ਇਕੱਤਰ ਕਰਦੇ ਨਾਮੇ ਹੀ ਪਤ ਹੋਏ ਫਿਰ ਉਹਨਾਂ ਦੀ ਜਿਹੜੀ ਪਤ ਜਿਹੜੀ ਹੈ ਆਬਰੂ ਇੱਜ਼ਤ ਬਣਾਉਂਦੀ ਹੈ ਪਰਲੋਕ ਦੇ ਵਿੱਚ ਰੇ ਰੇ ਦਰਗਹਿ ਕਹਿ ਨਾ ਕਹੁ ਆਓ ਬੈਠ ਆਦਰ ਸੁਭਦੇਉ ਉਹਨਾਂ ਦੀ ਪਤ ਹੁੰਦੀ ਹੈ ਨਾਨਕ ਸਤਿਗੁਰ ਪਾਇਆ ਕਰਮ ਪ੍ਰਾਪਤ ਹੋਏ ਜੇ ਉਹਦੀ ਕਰਮ ਕਿਰਪਾ ਹੋਵੇ ਬਖਸ਼ ਹੋਵੇ ਫਿਰ ਗੁਰੂ ਦੀ ਪ੍ਰਾਪਤੀ ਹੁੰਦੀ ਹੈ ਪਰਮਾਤਮਾ ਦੇ ਨਾਮ ਦੀ ਪ੍ਰਾਪਤੀ ਹੁੰਦੀ ਹੈ ਪੌੜੀ ਆਪੇ ਪਾਰਸ ਆਪ ਧਾਤ ਹੈ ਆਪੇ ਕੀ ਤੋ ਕੰਚਨ ਪਾਰਸ ਹਿੱਸਾ ਸਹਿ ਜੀ ਇੱਕ ਧਾਤ ਹੀ ਹੈ ਪੱਥਰ ਹੀ ਹੈ ਪਰ ਜਿਹੜੀਆਂ ਅੱਠ ਧਾਤਾਂ ਨੇ ਜਦੋਂ ਪਾਰਸ ਨੂੰ ਸਪਰਸ਼ ਕਰਦੀਆਂ ਨੇ ਲੋਹਾ ਹੈ ਤੇ ਜਿਸਤ ਹੈ ਚਾਂਦੀ ਹੈ ਪਿੱਤਲ ਹੈ ਨਾ ਤਾਂਬਾ ਆਦਿ ਉਹਨੂੰ ਸਪਰਸ਼ ਕਰਕੇ ਉਹ ਕੰਚਨ ਸੋਨਾ ਹੋ ਜਾਂਦੀਆਂ ਨੇ ਕਹਿੰਦੇ ਗੁਰੂ ਵੀ ਪਾਰਸ ਹੈ ਅੱਠ ਧਾਤਾਂ ਕਿਹੜੀਆਂ ਨੇ ਚਾਰੇ ਵਰਨ ਚਾਰ ਆਸ਼ਰਮ ਚਾਰੇ ਵਰਨਾ ਚਾਰੇ ਆਸ਼ਰਮਾਂ ਦੇ ਵਿੱਚ ਕੋਈ ਵੀ ਕਹਿੰਦੇ ਖੱਤਰੀ ਬ੍ਰਾਹਮਣ ਸਾਂਝਾ ਕੋਈ ਵੀ ਆ ਜਾਵੇ ਕਹਿੰਦੇ ਉਹ ਵੀ ਕੀਤੋ ਕੰਚਨ ਕਹਿੰਦੇ ਉਹ ਵੀ ਸੋਨੇ ਵਾਂਗੂ ਸ਼ੁੱਧ ਹੋ ਜਾਂਦਾ ਹੈ ਆਪੇ ਠਾਕੁਰ ਆਪੇ ਸੇਵਕ ਆਪੇ ਆਪੇ ਹੀ ਪਾਪ ਖੰਡਨ ਆਪੇ ਠਾਕੁਰ ਮਾਲਕ ਹੈ ਆਪੇ ਸੇਵਕ ਹੈ ਆਪੇ ਹੀ ਪਾਪਾਂ ਨੂੰ ਖੰਡਨ ਵਾਲਾ ਨਾਸ਼ ਕਰਨ ਵਾਲਾ ਆਪੇ ਸਭ ਘਟ ਭੋਗਵੈ ਸਵਾਮੀ ਆਪੇ ਹੀ ਸਭ ਅੰਜਨ ਆਪੇ ਸਾਰਿਆਂ ਘਟਾਂ ਵਿੱਚੋਂ ਸਵਾਮੀ ਮਾਲਕ ਵਰਤ ਰਿਹਾ ਹੈ ਸਵੇ ਘਟ ਰਾਮ ਬੋਲੇ ਰਾਮਾ ਬੋਲੇ ਰਾਮ ਬਿਨਾ ਕੋ ਬੋਲਿਆ ਰੇ ਆਪੇ ਹੀ ਸਭ ਅੰਜਨ ਅੰਜਨ ਸੁਰਮੇ ਦੇ ਆਪੇ ਹੀ ਗਿਆਨ ਰੂਪੀ ਸੁਰਮਾ ਦੇਣ ਵਾਲਾ ਹੈ ਗਿਆਨ ਅੰਜਨ ਗੁਰਦੀਆ ਅਗਿਆਨ ਅਧੇਰ ਮਰਾਸ ਆਪੇ ਹੀ ਅਗਿਆਨ ਨੂੰ ਨਾਸ ਕਰਨ ਵਾਲਾ ਹੈ ਆਪ ਵਿਵੇਕ ਆਪ ਸਵੇਤਾ ਆਪੇ ਗੁਰਮੁਖ ਭੰਜਨ ਆਪੇ ਹੀ ਬਿਬ ਏਕ ਬਿਬ ਨੋ ਦੋਦਾ ਹੈ ਈਸ਼ਵਰ ਹੈ ਆਪੇ ਹੀ ਜੀਵ ਰੂਪ ਹੋ ਰਿਹਾ ਹੈ ਆਪ ਸਵੇਤਾ ਬੇਤਾ ਕੀ ਆਪੇ ਜਾਣਨ ਵਾਲਾ ਹੈ ਆਪੇ ਗੁਰਮੁਖ ਭੰਜਨ ਆਪੇ ਮੁਖੀ ਗੁਰੂ ਦੁਆਰਾ ਜਿਹੜੇ ਗੁਰਮੁਖ ਹੋ ਜਾਂਦੇ ਹਨ ਭੰਜਨ ਕੇ ਉਹਨਾਂ ਦਾ ਅਗਿਆਨ ਭੰਜਨ ਨਾਸ ਕਰ ਦਿੰਦਾ ਹੈ ਜਨ ਨਾਨਕ ਸਲਾਹੇ ਨਾ ਰੱਜੈ ਤੁਧ ਕਰਤੇ ਤੂੰ ਹਰ ਸੁਖਦਾਤਾ ਬੜੀ ਮੈਂ ਤੇਰੀ ਸਿਫਤ ਕਰਦਿਆਂ ਮੈਨੂੰ ਕਦੇ ਤ੍ਰਿਪਤੀ ਨਹੀਂ ਹੁੰਦੀ ਮੈਂ ਚਾਹ ਹਰ ਵੇਲੇ ਮੈਂ ਤੇਰਾ ਸਿਮਰਨ ਹੀ ਕਰਦਾ ਰਹਾਂ ਬਿਸਰ ਨਾਹੀ ਦਾ ਤਾਰ ਆਪਣਾ ਨਾਮ ਦੇਹੋ ਗੁਣ ਗਾਵਾ ਦਿਨ ਰਾਤ ਨਾਨਕ ਚਾਓ ਇਹੋ ਤੂੰ ਸੁਖਦਾਤਾ ਹੈ ਵੱਡਾ ਹੈ ਸਭ ਤੋਂ ਤੇਰੀ ਸ਼ਰਨ ਵਿੱਚ ਹੀ ਸੁੱਖ ਹੈ ਇੱਥੇ ਹੀ ਸਭ ਦੀ ਸਮਾਪਤੀ ਹੈ ਅਖਰੀ ਅਰਥ ਕਰਦਿਆਂ ਹੋਇਆਂ ਬੇਅੰਤ ਭੁੱਲਾਂ ਹੋ ਜਾਂਦੀਆਂ ਸਤਿਗੁਰੂ ਜੀ ਰਹਿਮਤ ਕਰਨ ਜੀ ਉਹਨਾਂ ਭੁੱਲਾਂ ਦੀ ਖਿਮਾ ਕਰਨੀ ਇੱਥੇ ਹੀ ਸਮਾਪਤੀ ਹੈ ਆਪ ਵਿਵੇਕ ਆਪ ਸਭੇਤਾ ਆਪੇ ਗੁਰਮੁਖ ਭੰਜਨ ਜਨ ਨਾਨਕ ਸਲਾਹੇ ਨਾ ਰੱਜੈ ਤੁਧ ਕਰਤੇ ਤੂੰ ਹਰ ਸੁਖਦਾਤਾ ਵੱਡਨ ਹੇ ਅਚੁੱਤ ਹੇ ਪਾਰ ਬ੍ਰਹਮ ਅਵਨਾਸੀ ਅਗਨਾਸ ਹੇ ਪੂਰਨ ਹੇ ਸਰਬ ਮੈਂ ਦੁਖ ਭੰਜਨ ਗੁਣ ਤਾਸ